अस्सलाम वालेकुम, प्रोग्राम जोक संजोक ते नाल मैं हाँ सलीम शहजाद। क्या हाल हैं जनाब? तो ठीक ठाक है, खैरियत नाले वे अल्लाह करे कि सारे सारे देखने वाले जितना जितना भी मौजूद हैं खुश होंगे, नस्ते वस्ते रस्ते हों, सारे ढेर सारी दुआई तुहाड़े नाल नाल। और सको यकीन है कि तुम भी सको अपनी मुहब्बत के और अपनी दुआई के जरूर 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 जरूर, जरूर याद रखे। दोस्तों आज की जो सारी मेहमान शख्सियत इतना सारे नाल मौजूद हैं। मैं प्रोग्राम के आगाजी तौर दस रहा हूँ कि जनाब ये बड़ी एक प्यार है उन्हों का अपनी रोही दे अपनी मिट्टी अपनी धरती दे कि उन्होंने आज जन्मदिन है, आज उन्होंने बर्थडे है। लेकिन उन्होंने आखा कि जी आज की मेरी बर्थडे मेरे भरा सलीम शहजाद और रोही टीवी के नाम है करे सा और मैं इतना आसा जरूर आसा। हालांकि घर वाले उन्होंने कितने अहतमाम किया है कि जनाब असा बाकायदा सैलीब्रेट कर सूँ लेकिन कि नहीं कि मैं उतों के सैलीब्रेट कर सन। सो तुम जब सबको कॉल कर सो तो अज की सारी मेहमान शख्सियत को एक तो हैप्पी बर्थडे जरूर तुम आखने उन्होंने कितने दुआ करनी है कि जनाब अल्लाह करे कि योजे कई जिंदगी उन्होंने हज़ारा योजना बातें आवन सारिया ढेर सारिया दुआई उन्होंने प्रोग्राम के आगाज़। अच्छा बड़ी मज़ेदार गल है कि एक ऐसी शख्सियत है कि जिन्हें 13 और 14 साल की उम्र जनाब इन्होंने इंटरनेशनल इमाम हुसैन कॉन्फ्रेंस की इन्होंने बुनियाद रखी और पाकिस्तान के अंदर ये कॉन्फ्रेंसिस थी नहीं है। बीबी मरहूम बेनज़ीर भुट्टो शहीद 6 बार जनाब इन्होंने कॉन्फ्रेंस जनाब खुद आप तशरीफ गिन के आई हैं और एक क्रेडिट है वो सरायकी वसों की बालोली का कि 13 और 14 साल की उम्र इन्होंने इतने कैलेबर का काम किया। अच्छा वल 13 साल की उम्र इन्होंने जैसे वे ओ लैवल किया तो इन्होंने एक इन्होंने एक डिस्टिंग्विश है वो भी वो आपने सैसन अखबार ने भी हाईलाइट किया। लेकिन उस जमाने शायद सारे सरायकी वसों इतना कोई ज़्यादा असा कोई ज़्यादा हाइप सारी को ना ही या सारी जुबान के हवाले या सारे ऊँ इलाके के हवाले कोई इतना अखबार या मीडिया हाईलाइट ना ही करेंदा होंगे। लेकिन इन्होंने जनाब वो एक बड़े डिस्टिंग्विश नाल एक बड़े एजाज़ के नाल जनाब उन्होंने वो लैवल को उन्होंने किया। बैरिस्टर हैं इन्होंने लंदन तो वकालत जी है वकालत ही मैं अक्सर अपनी जुबानी से आके सारे सरायकी वसों के सारे भेन भरा को समझ सकें कि मैं आधा क्या बैठा। तो बड़े एजाज़ के नाल जनाब इन्होंने वो डिग्री भी हासिल की। इंटरनेशनल ह्यूमन राइट्स एसोसीएशन की चेयरपर्सन हैं पिछले कई सालों तो और इंटरा फेथ और इंटरफेथ जरा यूके जी जी उन्होंने असेंबली है उतों बन के जनाब हज़रत सैयद कायनात के हवाले जी हर साल जी उत्तर तकरीब थी जिंद जनाब बाज़ औकात जनाब उतों के जो सरबराह मुमलिकत भी तशरीफ गिन के आए और पूरी दुनिया के जो इंटरफेथ और इंटरफेथ के हवाले जो लोग कम करने पे उस तकरीब शामिल थी और इन्हें ढेर सारा काम इतना सारा काम किया है। अज मेरी कोशिश है कि जितना जनाब अस इन्हें को पुछूँ कि ह्यूमन राइट्स क्या है या एक कड़ी चीज अज एक तो को दस वे कि अज सारी जी भैन सारी धी सारी बेटी सरायकी वसों की सारे नाल मौजूद है ये अपनी जात क्या है इन्हों की शुरुआत जिंदगी कितों इन्होंने शुरू की और कितना अपने आप को हूँ देती हैं। कल इन वापसी है इन्होंने पाकिस्तान तो वाल लेकिन ये वतन के नाल जुड़ी हुई जी इन्हों को जी मुहब्बत है कि हर साल हर 6 महीने बाद पाकिस्तान गिन आती है। ये भी पुछ तू कि बहुत सारे लोग तो वह वाल अपने वतन को भूल वेंदे तो उतों तो ठीक रह वेंदे लेकिन तुसा हाले ती अपने वतन के नाल मुसलसल अपने आप को जोड़ के रखे ये कोई खास वजह है। इन तरह के ढेर सारे सवाल बदलने करे सो सको तुम SMS भी कर सकते हो प्रोग्राम के दौरान जो ही जनाब सको SMS मौसूल थी प्रोग्राम को फौरी तौर पर शामिल करे सो और तरीका बड़ा आसान है। मेरे स्क्रीन के उत्ते नंबर मौजूद है, नंबर दे जनाब कोई एक्स्ट्रा खर्चा कोई नहीं सिर्फ जस्ट एक जिम्मे SMS दोस्त को करें देवे मेरा सबको SMS करे सो सिर्फ उतना लिखे सो जोक संजोक उन तो बाद कोई सवाल अज सारी मेहमान शख्सियत नाल हो सी तो जनाब उतना लिख के या कोई गाल करना चाहो तो वल जनाब 0335-767-4488 जनाब नंबर उसी को जनाब तुम डायल करते सको SMS सेंड करे सो सको जनाब तुम फेसबुक से ज्वाइन कर सकते हो जोक सन जोक के पेज के उत्ते उतों में कि जनाब असाई वेले जनाब ऑनलाइन हाँ वेले जनाब तुम उतना सारे नाल अपनी आरा और अपने सवाल उतों भी जनाब सको सेंड कर सकते हो नंबर तो को मालूम है और ये मेरे जनाब टेलीफोन नंबर भी जनाब स्क्रीन उत्ते मौजूद है और ये नंबर को जनाब तुम डायल करे सो सारे नाल गाल करे सो और अज सारी मेहमान शख्सियत नाल जनाब गाल करे सो और नंबर है 2271-240-2240-2240 जनाब नंबर एक डायल करे सो सारे नाल गाल करे सो और मेरे जनाब सारे नाल मौजूद हैं इंतहाई मोहतरम हैं मेरी किते वाली भेण रुबाब मेहती रिजवी। अस्सलाम वालेकुम। वालेकुम अस्सलाम। प्रोग्राम के आगाज ही तो को ढेर सारिया जनाब तुरी हैप्पी बर्थडे और अल्लाह करे कि जनाब यो जिया कई त्यौहार अपनी जिंदगी हज़ारा देखो बहु मुबारक सलीम भाई। तो मेरे वास्ते मेरे ख्याल है कोई कुदरत की दुआ ही है कि मेरा अपना भरा दे रूही चैनल के नाल मेरे को अपने खिते की खुशबू के नाल अपनी सालगिरह मनावन का मौका मिल गया है।
चल तो बहुत बहुत मुबारक होवे। और तुसा कल पाकिस्तान तू मतलब वापसी है तुरी और तुसा अज तेरे नाल ही मेरे मौजूद है। अच्छा अज असा अगर ये पूछूं कि रुबाब मेहती रिज़वी कौन है तो क्या आखसो? बहु मुश्किल सवाल है। इंसान कामिल बनने की कोशिश पूरी है, बस यह शनाख्त है मेरी। होते हैं क्रेडिट ते तुहाडे ऐसे ढेर सारे चीज़ें हैं कि जिन्हें भी तुहाडी शख्सियत को पोर्ट्रेट किया जा सकता है। तुहाडी एक जी जिहड़ा खूबसूरत जी पिक्चर है, खूबसूरत इमेज है, तुहाडा सॉफ्ट इमेज है, तुहाडी गुफ्तगू दा, तुहाडे मजहबी जिहड़े तुहाडे रुझान है, जिहड़ा इंटरफेथ इंटरफेथ दे जिहड़े तुहाडे रुझान आते हैं, इत्थों को पाकिस्तान दी डिफरेंट जिहड़ियां खवातीन जिहड़ियां बैरिस्टर हैं जां इन पेशे नाल मुंसलिक हैं जां दीगर जिहड़े काम करेंगे उन्होंने तो मुनफरद करेंगे ढेर सारी मुनफरद करेंगे। बहु मेहरबानी सलीम भाई, जरा नवाजी था वह है कि जड़ा मैं जी वाले अपनी अख खोली आई तो वह मैं स्कॉलर्स दे विच खोली आई तो मेरे वालिद ग्रामी बड़ी उन्हां दी होलसम पर्सनैलिटी है, उन्हां दा एक कॉन्ट्रीब्यूशन है कि उन्होंने 7,000 तो ज़्यादा कॉन्फ्रेंसिस सेमीनार्स करवाए मुख्तलिफ मौजूद दे विच, मतलब चाहे वह लिटरेरी होवे दायरा दे हवाले नाल, चाहे वह आर्कियोलॉजिकल एंड हिस्टोरिकल एसोसीएशन होवे या वो इमाम हुसैन काउंसिल हो, तो मैं अपनी जी अख है वो मैं अपने वास्ते सब तो ज़्यादा ये सरमाया समझनी हाँ। लोगों के वास्ते एक एजाज़ होता है, शायद वो फख्र करें वड्डी उची गड्डियां दे उत्ते या महलात दे उत्ते, मेरा फख्र यह है कि मैं इंटेलेक्चुअल्स विच ते जड़े सब तो ज़्यादा लर्नड लोग हैं अपनी फील्ड दे विच, चाहे आर्कियोलॉजी होवे ते अहमद हसन दानी हो गए, अकबर एस अहमद हो गए या मज़हब होवे हुंदे विच भी, ते मेरा जड़ा ताल्लुक है ये बहु सरमाया जड़े हैं मुल्क दे उन्हां दी क्रीम दे विच मैं अख खोली आई। तो जिवें गुजारिश है मैं यह समझदी हाँ कि जड़े मेरे वालिद हैं उन्होंने मेरे को शुरू तो ही एक फ्रीडम ऑफ थॉट जड़ा है वो दिता है, क्योंकि देखो अजकल दे हवाले नाल भी लोग एक गाल करें दे कि तुसा अज ताई एक वड़ा जो साढ़े वास्ते एक चैलेंज है वह है कि असा अपने बालों को जी वेले उन्हां दी परवरिश करें दे से तो असा उन्हां को ये आदेश है कि तुसा क्या सोचो, ये नहीं कि तुसा किवें सोचो। तो मेरे वालिद ने मेरी परवरिश तो मेरी वालदा मोहतरमा ने इवें की है कि मैं मेरे को किवें सोचना चाहिए। अम्मी का जिक्र थोड़ी देर बाद की तो अचानक याद आया कि मैं घर भी बजना अम्मी ऐसे मेरा जिक्र भी नहीं किया, बस डॉक्टर साहब का जिक्र ही कर करके उन्होंने पैरों के जन्नत है तो वह बिल्कुल एक जिवें माँ होंदा है जी मतलब घर जैसे अख खोली तो किताबा ही किताबा और दानश्वरी आई और वेले तू पहले वक्त तू पहले इवें आखा वही सकते हैं कि तुसा अपने आप को बुजुर्ग समझना शुरू कर दिता कि जैसे इन तरह के एनवायरमेंट मिलते हैं ना बंदे को तो वल बंदे को फील थी कि यार यो एक कायनात ज्यादा खूबसूरत है बनस्बत वो कायनात दे कि जिंदे विच कलर से हैं लेकिन कहे वेले मान पे वे लेकिन इंटलैक्चुअल का जो कलर है या किताब का जो रंग है वो कदम मान तो सब तो बेहतरीन दोस्त है। तो यह गल होंगी है कि तो बंदा आता है कि जड़ा ही एक प्रोफेशन की जड़ी क्रीम है देर ओनली अ फोन कॉल अवे तो हूँ नाल भी बहु फर्क पे जिमें सरायकी बड़ी इंटरेस्टिंग गाल एक है कि आर्कियोलॉजी के हवाले नाल असा एक कारवान ते गए तो मेरे को वे मेरी उम्र कोई ज़्यादा कहना है 7-8 साल हो सी तो अहमद हसन दानी साहब जो वड्डा ना है उन्होंने मेरे को आख्या कि सरायकी सरायकी का मतलब क्या है। मैं बड़ी हूँ चुप थी गई सतत उम्र भी कोई ज़्यादा कोई ना आई मैं कोई दसा मैं उन्होंने को पूछा कि तुसा मेरे को दसो तो उन्होंने मेरे को आख्या कि सरायकी जड़ा है उनका मतलब है ओल्डेस्ट लैंग्वेज इन द वर्ल्ड है इनका मतलब है लैंग्वेज ऑफ द लीडर्स। तो ये मैं तो मेरी गुजारिश है तो वह उन्होंने मेरे को हिस्ट्री दसी उन्होंने कहा बादशाहवां दी जबान है तो मैं उन्होंने को पूछा कि यह लैंगुएज ऑफ द लीडर्स किवें थी उन्होंने ये आख्या कि बड़ी इंटरेस्टिंग एक हिस्ट्री है जो तुहाडे अपने वतन के लोगों को भी शायद पता होवे शायद ना पता होवे वो ये है कि जिवें अलेक्जेंडर द ग्रेट पूरी दुनिया को उन्हें फतह किया तो हुंदा जड़ा होली स्वॉर्ड है वो भी तो हुंदी जड़ी आर्मी है वो भी वाहिद एक मुल्तान थाई जिथा हूँ शिकस्त खाई बहु ज़्यादा बुरी शिकस्त अलेक्जेंडर को मिली मुल्तान के खिते में
ਤੇ ਉਹਨਾਂ ਨੇ ਇਹ ਟਾਈਟਲ ਅਰਨ ਕੀਤਾ ਕਿ ਇਹ ਜਿਹੜੇ ਹਨ ਇਹ ਲੀਡਰਸ਼ਿਪ ਵਾਲੀ ਜਿਹੜੀ ਜ਼ਬਾਨ ਹੈ ਉਹ ਸਰਾਇਕੀਆਂ ਨੇ ਆਪਣਾ ਜਿਹੜਾ ਹੈ ਉਹ ਜ਼ਮਾਨੇ ਦੇ ਵਿੱਚ ਇਹ ਬੜੀ ਹਿਸਟਰੀ ਹੈ ਕਿ ਹੁਣ ਦੀ ਜਿਹੜੀ ਹੋਲੀ ਸਵਾਰਡ ਹੈ ਤੇ ਇਸ ਹਿਸਟਰੀ ਤੋਂ ਜ਼ਰੂਰ ਕੰਟੀਨਿਊ ਕਰ ਸਕੂੰ ਮੇਰੇ ਏਜ਼ਾਜ਼ ਦੀ ਗੱਲ ਹੈ ਕਿ ਅਹਿਮਦ ਸੰਦਾਨੀ ਸਾਹਿਬ ਮੇਰੇ ਉਸਤਾਦ ਦਿਨ ਮੈਂ ਪੜ੍ਹਦੇ ਰਹਿ ਗਿਆ ਉਹਨਾਂ ਦੇ ਕੋਲ ਔਰ ਮੇਰੇ ਖੈਰ ਬਹੁਤ ਵੱਡਾ ਨਾਂ ਹਨ ਇਤਨਾ ਵੱਡਾ ਨਾਂ ਕਿ ਉਹਨਾਂ ਦਾ ਜ਼ਿਕਰ ਕਰਨ ਤੇ ਬੰਦੇ ਕੋਲ ਅਜੀਬ ਜਿਹੇ ਖੌਫ ਆਉਂਦੇ ਕਿ ਇਤਨਾ ਅਹਿਮ ਨਾਂ ਔਰ ਉਹਦਾ ਇੱਕ ਨਾਲੇਕ ਜਿਹਾ ਸ਼ਾਗਿਰਦ ਹੋਣਾ ਵੀ ਬੜੀ ਨਹੀਂ ਵਾਹ ਤੁਸੀਂ ਮਾਸ਼ਾਅੱਲਾ ਪੂਰਾ ਨੇ ਬੇਦੇ ਵੇ ਤੇ ਇੱਕ ਗੱਲ ਕਰੇ ਸੂ ਇੱਕ ਬੜੀ ਖੂਬਸੂਰਤ ਤੁਸੀਂ ਗੱਲ ਕੀਤੀ ਕਿ ਜਨਾਬ ਲੀਡਰ ਸੀ ਹਾਲਾਂਕਿ ਇਹ ਹਵਾਲੇ ਨਾਲ ਢੇਰ ਸਾਰੀਆਂ ਹੋਰ ਵੀ ਗਾਲੀ ਮਸ਼ਹੂਰ ਲੇਕਿਨ ਪਹਿਲੇ ਕਾਲਰ ਨੇ ਸਾਡੇ ਨਾਲ ਪ੍ਰੋਗਰਾਮ ਦੇ ਉਹਨਾਂ ਨਾਲ ਸੰਗਾਲ ਕਰਨੇ ਅਸਲਾਮ ਅਲੈਕਮ ਬਹੁਤ ਸ਼ੁਕਰੀਆ ਕੋਈ ਸਵਾਲ ਹੈ ਮਾਸੂਮਾ ਮੈਂ ਤਾਂ ਸਵਾਲ ਕੋਈ ਕਹਿ ਨਹੀਂ ਬਸ ਸਵਾਲ ਵੀ ਤੁਸੀਂ ਖੁਦ ਕਰੇ ਨੇ ਬੇਟੇ ਜਵਾਬ ਵੀ ਤੁਸੀਂ ਖੁਦ ਕਰੇ ਤੁਸੀਂ ਆਪ ਰੋਈ ਦੀ ਸਰਾਇ ਕੀ ਕਿਤੇ ਦੀ ਆਵਾਜ਼ ਹੀ ਵੇ ਬਸ ਤੁਸੀਂ ਸਾਡੇ ਦਿਲ ਦੀ ਜਿਹੜੀ ਗਾਲੀਆਂ ਤੁਸੀਂ ਖੁਦ ਕਰੇ ਨੇ ਬੇਟੇ ਬਸ ਉਹ ਸੁਣਦੇ ਵੇ ਮਜ਼ਾ ਆਉਂਦਾ ਮਿਹਰਬਾਨੀ ਥੈਂਕ ਯੂ ਮਾਸੂਮਾ ਥੈਂਕ ਯੂ ਵੈਰੀ ਮਚ ਮਾਸੂਮਾ ਦੇ ਗਾਜ਼ੀ ਖਾਨ ਤੋਂ ਪਹਿਲੀ ਤੋਕੂ ਮੁਬਾਰਕਬਾਦ ਬਹੁਤ ਮਿਹਰਬਾਨੀ ਤੇ ਆਪ ਵੀ ਖੁਸ਼ ਰਾਵਨ ਅੱਜ ਕੱਲ੍ਹ ਲੋਕ ਆਪ ਖੁਦ ਖੁਸ਼ ਨਹੀਂ ਰਹਿਣਾ ਚਾਹੁੰਦੇ ਇਹ ਵੀ ਇੱਕ ਬੜਾ ਮਸਲਾ ਇਹ ਕੋਈ ਡਿਸਕਸ ਕਰ ਸਕੂ ਕਿ ਵਜ੍ਹਾ ਕਿਆ ਹੈ ਅਸਾਂ ਆਪਣੇ ਅੰਦਰ ਉਦਾਸੀ ਜਾਂ ਸੀਅਤ ਜਾਂ ਇਹ ਤਰ੍ਹਾਂ ਦੇ ਜਿਹੜੇ ਮਾਡਰਨ ਜਿਹੜੀਆਂ ਬਿਮਾਰੀਆਂ ਨੇ ਅਸਾਂ ਆਪਣੇ ਉੱਤੇ ਖੁਦ ਹੀ ਉਹਨੂੰ ਤਵਾਰੂ ਕਰ ਗਏ ਸਲੀਮ ਭਾਈ ਬਹੁ ਤੁਸੀਂ ਉਹਦਾ ਸਵਾਲ ਕੀਤਾ ਹੈ ਇਹ ਹੈ ਨਾ ਸ਼ੁਕਰਾਈ ਫਿਤਰਤੀ ਤੌਰ ਤੇ ਬਿਜ਼ੀ ਨਾ ਰਾਵਣਾ ਤੇ ਜਿਹੜੇ ਹਨ ਫੈਮਿਲੀ ਯੂਨਿਟਸ ਉਹਨਾਂ ਦਾ ਬ੍ਰੇਕ ਥੀ ਵੰਡਣਾ ਵਰਨਾ ਤੁਸੀਂ ਇਹ ਉਹ ਇੱਕ ਜਿਹੜੀ ਇਹ ਮਿਸਾਲ ਹੁੰਦੀ ਹੈ ਨਾ ਕਿ ਅਤੇ ਓਕਿਉਪਾਈਡ ਵੀ ਹੁੰਦੇ ਨੇ ਅਤੇ ਉਹਨਾਂ ਦੇ ਵਿੱਚ ਕੋਈ ਉਹ ਆਉਂਦੇ ਨਾ ਜਿਵੇਂ ਕਿ ਕੌਡੀ ਦਾ ਕੰਮ ਨਹੀਂ ਅਤੇ ਉਹ ਜਿਹੜਾ ਹੈ ਨਾ ਘੜੀ ਦੀ ਵੇਲ ਨਹੀਂ ਉਹ ਆ ਗੱਲ ਹੈ ਕਿ ਜਿਹੜੇ ਫੈਮਿਲੀ ਇੰਸਟੀਟਿਊਸ਼ਨਸ ਨੇ ਉਹਨਾਂ ਦੀ ਵੀ ਵੀਕ ਥੀਵਣਾ ਇਹ ਸੋ ਮੈਨੀ ਥਿੰਗਸ ਜਿਹੜੀਆਂ ਨੇ ਸਾਡੇ ਦਰਮਿਆਨ ਜਿਹੜੀਆਂ ਆਈਆਂ ਉਹਨਾਂ ਨੇ ਕਿ ਦਾਦੀ ਨਾਨੀ ਦਾ ਤਸਵਰ ਖਤਮ ਕਰ ਦਿੱਤਾ ਸਿੰਗਲ ਮਮ ਸਿੰਗਲ ਡੈਡ ਸ਼ਾਦੀ ਹੁਣ ਕਰਨ ਤੋਂ ਪਹਿਲੇ ਸੱਸ ਸ਼ਾਦੀ ਪਈ ਹੁੰਦੀ ਹੈ ਕਿ ਬਸ ਮੇਰੀ ਬੇਟੀ ਕੇ ਸਾਥ ਆਪ ਸ਼ਾਦੀ ਕਰੇ ਤਾਂ ਉਸਕੋ ਅਲਹਿਦੇ ਕਰ ਦੇਣਾ ਆਪਕੀ ਅੰਮੀ ਕੇ ਸਾਥ ਹੋਈ ਰਹੇਗੀ ਨਹੀਂ ਇਹ ਨਹੀਂ ਪਤਾ ਕਿ ਉਹ ਅੰਮੀ ਉਹਦੇ ਬਾਲਾਂ ਦੀ ਕਿਰਦਾਰ ਸਾਦੀ ਦੀ ਸਭ ਤੋਂ ਵੱਡਾ ਇੰਸਟੀਟਿਊਸ਼ਨ ਹੈ ਇੱਕ ਕਾਲਰ ਹਨ ਸਾਡੇ ਨਾਲ ਬਾਬੀ ਕਾਲ ਕੋ ਕੰਟੀਨਿਊ ਕਰੇ ਸੂ ਅਸਲਾਮ ਅਲੈਕਮ ਵਾਲੇਕੁਮ ਅਸਲਾਮ ਹਲੋ ਸਲੀਮ ਅੱਜ ਤੇ ਮਾਸ਼ਾ ਅੱਲਾ ਬੜੇ ਸੋਹਣੇ ਪੇ ਲੱਗਦੇ ਹੋ ਅੱਛਾ ਜੀ ਅੱਜ ਲੱਗਦੇ ਪਏ ਹਮੇਸ਼ਾ ਹੀ ਮੇਰੀ ਮਾਂ ਤੇ ਮੈਂ ਪੁੱਛਾਣਾ ਦੀਏ ਬੜੇ ਸੋਹਣੇ ਪੇ ਲੱਗਦੇ ਹੋ ਅੱਛਾ ਜੀ ਯਾਰ ਤਾਂ ਮੈਂ ਵੀ ਕੋਟਰ ਤੋਂ ਜਵਾਬ ਤੱਕ ਕਰੇ ਨਾ ਜੀ ਜੀ ਨਾਜ਼ਰ ਸਾਹਿਬ ਕੀ ਹਾਲ ਹੈ ਠੀਕ ਠਾਕ ਹੈ ਖੈਰੀਅਤ ਨਾਲ ਹੈ ਤੁਸੀਂ ਲਾਲਾ ਜੀ ਤੁਹਾਡੀ ਸਾਰੀ ਮੁਲਾਕਾਤ ਕਰੀ ਆਈ ਜੀ ਜੀ ਤੁਹਾਨੂੰ ਪਤਾ ਨਹੀਂ ਯਾਦ ਹੈ ਕਿ ਨਹੀਂ ਡਿਪਟੀ ਸਪੀਕਰ ਕੁੰਡੀ ਸਾਹਿਬ ਦੇ ਦਫ਼ਤਰ ਹੀ ਤੁਸੀਂ ਜੀ ਜੀ ਸਾਡਾ ਤਨਵੀਰ ਵਿਰਾ ਕੋਲ ਬੈਠਿਆ ਹੈ ਜੀ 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 ਬਿਲਕੁਲ ਯਾਦ ਆ ਮੈਂ ਤੇ ਜਮਸ਼ੇਦ ਦਸਤੀ ਆਇਆ ਸੀ ਤੇ ਬਸ ਮੈਂ ਤੁਹਾਨੂੰ ਮਿਲ ਲਈਆਂ ਤਾਂ ਸੁੰਦਰ ਲੱਗੇ ਗਿਆ ਸੀ ਜੀ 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 ਤੇ ਆਉ ਤੇਰੇ ਮਾਸ਼ਾਅੱਲਾ ਬਸ ਮੈਰੀ ਮੈਂ ਕਦੀ ਖੜਾ ਘਰਾ ਸਲੀਮ ਬੈਠੇ ਮੈਂ ਕਿ ਚਲੋ ਗੱਪਸ਼ਪ ਲਾ ਗਿਨੂ ਮਿਹਰਬਾਨੀ ਭਾਈ ਕੋਈ ਸਵਾਲ ਹੈ ਤੁਹਾਡੇ ਨਾਲ ਮੋਤਮਾ ਬੈਠੀ ਜੀ ਜੀ ਇਹਨਾਂ ਨੂੰ ਸਾਲਗਿਰਾ ਦੀ ਮੁਬਾਰਕ ਵੀ ਦੇਣੇ ਆ ਸਾਲਗਿਰਾ ਦੀ ਵਾਰ ਜੀ ਕਿਉਂਕਿ ਮੈਂ ਵੀ ਇੱਕ ਸਿਆਸੀ ਆਦਮੀ ਆ ਤੇ ਮੈਂ ਜਿਹੜਾ ਕੋਈ ਸਾਲਗਿਰਾ ਆਪਣੀ ਕਰਿਆ ਸਾਂ ਤਾਂ ਮੈਨੂੰ ਮੁਬਾਰਕਬਾਦ ਦੇ ਜੇ ਸਾਂ ਠੀਕ ਹੈ ਕੋ ਲਿਆਕਤ ਨਾਜ਼ਰ ਸਾਹਿਬ ਕੋਈ ਸਵਾਲ ਹੈ ਰਬਾਬ ਦੇ ਨਾਲ ਨਾ ਪੋਲਾ ਬਖਵਾਲ ਤੇ ਕਿ ਮੈਂ ਕਿ ਭਈ ਮਾਸ਼ਾਅੱਲਾ ਇਹ ਇੰਦਰੂ ਬੱਕੂ ਵੀ ਆਪਣਾ ਕੋਈ ਸਿਆਸਤੀ ਜੀ ਹਿੱਸਾ ਕਹਿੰਦੇ ਪੈਣ ਜਾਂ ਕੋਈ ਇਰਾਦਾ ਹੈ ਨਹੀਂ ਜਾਂ ਕੋਨਾ ਇਸ ਵਕਤ ਓਕੇ ਠੀਕ ਹੈ ਅੱਛਾ ਸਵਾਲ ਠੀਕ ਹੈ ਥੈਂਕ ਯੂ ਵੈਰੀ ਮਚ ਬਹੁਤ ਸ਼ੁਕਰੀਆ ਔਰ ਮੁਬਾਰਕਬਾਦ ਕੋਟ ਅਦੂ ਤੋਂ ਬਹੁਤ ਮਿਹਰਬਾਨੀ ਬਹੁਤ ਮਿਹਰਬਾਨੀ ਔਰ ਨਾਲੇ ਕਿ ਤੁਸੀਂ ਸਿਆਸਤ ਦੇ ਵਿੱਚ ਕੋਈ ਹਿੱਸਾ ਗਿਰਨ ਦਾ ਤੁਹਾਡੇ ਕੋ ਪਲਾਨ ਹੈ ਕੋਈ ਨਹੀਂ ਕੁਐਸਚਨ ਰੱਖੀ ਨੇ ਲੇਕਿਨ ਛੋਟੀ ਜਿਹੀ ਬ੍ਰੇਕ ਘਿੰਨੇ ਵਾਪਸ ਆਨੇ ਵਾਤੀ ਗੱਲ ਕੰਟੀਨਿਊ ਕਰ ਸੋ ਛੋਟੀ ਜਿਹੀ ਨਾ ਬ੍ਰੇਕ ਘਿੰਨ ਸੋ ਰਬਾਬ ਮਹਿੰਦੀ ਰਿਜ਼ਵੀ ਸਾਡੇ ਨਾਲ ਮੌਜੂਦ ਹਨ ਸੈਂਡ ਔਰ ਜਨਾਬ ਤੋਂ ਸਾਡੇ ਨਾਲ ਰਸੋ ਕੋਈ ਅਗਰ ਸਵਾਲ ਸੋਚ ਬੈਠੇ ਹੋਏ ਨਾ ਕੋਈ ਐਸ ਐਮ ਐਸ ਸਾਗੂ ਕਰਨਾ ਚਾਹੁੰਦੇ ਹੋਏ ਤਾਂ ਕਰੋ ਇਮੀਡੀਏਟ ਆਸੀ ਅਸਰ ਤੁਹਾਡੇ ਜਵਾਬ ਜਨਾਬ ਫੌਰੀ ਤੌਰ ਤੋਂ ਦੇਸੂ ਜਨਾਬ ਸਾਡੇ ਨਾਲ ਰਸੋ ਜੀ ਵੈਲਕਮ ਬੈਕ ਜੀ ਆਇਆਂ ਨੂੰ ਖੈਰ ਸਲਾਹ ਸਾਹਿਬ ਵਾਪਸ ਆ ਗਏ ਉਸੇ ਔਰ ਸੈਨ ਰੁਬਾਬ ਮਹਿੰਦੀ ਰਿਜ਼ਵੀ ਮੇਰੇ ਜਨਾਬ ਸਾਡੇ ਨਾਲ ਮੌਜੂਦ ਨੇ ਡਾਕਟਰ ਗਜ਼ਨ ਮਹਿੰਦੀ ਦੀ ਸਾਹਿਬਜ਼ਾਦੀਆਂ ਹਨ ਡਾਕਟਰ ਸਾਹਿਬ ਪੂਰੀ ਦੁਨੀਆ ਦੇ ਵਿੱਚ
ਪਾਕਿਸਤਾਨ ਦੇ ਵਿੱਚ ਸਰਾਇਕੀ ਲਵਾਉਣ ਵਾਲੇ ਜਿੱਥੋਂ ਹੋਵੇ ਜਾਂ ਡਿਫਰੈਂਟ ਲੈਂਗੁਏਜਿਸ ਉੱਤੇ ਜਿੱਥੇ ਵੀ ਕੰਮ ਕਰਨ ਵਾਲੇ ਲੋਕ ਅਦਬ ਹੋਵੇ, ਲਿਟਰੇਚਰ ਹੋਵੇ, ਕਲਚਰ ਹੋਵੇ, ਸਿਆਸਤ ਹੋਵੇ, ਢੇਰ ਸਾਰੇ ਤਾਜ਼ੀਤੀ ਰੈਫਰੈਂਸ ਔਰ ਢੇਰ ਸਾਰੇ ਸ਼ਾਮਾਂ ਵੀ ਗੁਜ਼ਾਰ ਦਿਨ ਕੇ ਡਾਕਟਰ ਸਾਹਿਬ ਨੇ ਤਾਂ ਉਹਨਾਂ ਦਾ ਇਹਤਮਾਮ ਕੀਤਾ ਔਰ ਹਰ ਦਿਲ ਅਜ਼ੀਜ਼ ਸ਼ਖਸੀਅਤ ਹਨ ਡਾਕਟਰ ਸਾਹਿਬ ਸਕੂ ਘੱਟ ਤੋਂ ਘੱਟ ਟਾਈਮ ਦੇ ਦਿਨ ਕਈ ਵਾਰ ਡਾਕਟਰ ਸਾਹਿਬ ਕੋ ਆ ਕੇ ਜਨਾਬ ਸਾਡੇ ਪ੍ਰੋਗਰਾਮ ਵਿੱਚ ਆਓ ਲੇਕਿਨ ਮਸਰੂਫੀਅਤ ਇਤਨੀ ਹੁੰਦੀ ਅੱਜ ਰਬਾਬ ਕੋ ਸਾਖਸੂ ਕੇ ਡਾਕਟਰ ਸਾਹਿਬ ਕੋ ਲਾਈਵ ਆਖਣ ਕੇ ਅਬੂ ਤੁਸਾਂ ਸਲੀਮ ਭਾਈ ਦੇ ਪ੍ਰੋਗਰਾਮ ਵਿੱਚ ਆਓ, ਅਬੂ ਤੁਸਾਂ ਸਲੀਮ ਭਾਈ ਦੇ ਪ੍ਰੋਗਰਾਮ ਵਿੱਚ ਜ਼ਰੂਰ ਆਓ, ਸਿਫਾਰਿਸ਼ ਠੀਕ ਹੈ ਡਾਕਟਰ ਸਾਹਿਬ, ਹੁਣ ਸਿਫਾਰਿਸ਼ ਠੀਕ ਹੈ, ਹੁਣ ਤੁਸੀਂ ਜ਼ਰੂਰ ਆਓ, ਤੁਹਾਨੂੰ ਮੇਰੀ ਸਿਫਾਰਿਸ਼ ਦੀ ਲੋੜ ਹੈ ਨਹੀਂ, ਤੁਹਾਡੇ ਉਹਨਾਂ ਦੇ ਨਾਲ ਆਪਣੇ ਜ਼ਿਆਦਾ ਤਾਲੁਕਾਤ, ਕੋਈ ਸ਼ੱਕ ਨਹੀਂ, ਅੱਲਾ ਉਹਨਾਂ ਨੂੰ ਸਲਾਮਤ ਰੱਖੇ, ਉਹਨਾਂ ਨੂੰ ਸਿਹਤ ਜ਼ਿੰਦਗੀ ਦੇਵੇ, ਸਾਡਾ ਹੋਏ ਇਜਾਜ਼ ਦੇਣ ਸਾਰੇ ਸਾਡਾ ਸਰਮਾਇਆ ਹੈ ਨੇ ਸਰ। ਅੱਛਾ ਸਵਾਲ ਹੈ ਲਿਆਕਤ ਨਾਈ ਸਾਹਿਬ ਤੋਂ ਕੋਟਾ ਦੁੱਧ ਕੀ ਹੋਈ ਪਲਾਨ ਹੈ ਤੁਹਾਡੇ ਸਿਆਸਤ ਜਾਣ ਦਾ? ਮੇਰਾ ਸਲੀਮ ਭਾਈ ਬੀਬੀ ਮੋਹਤਰਮਾ ਵੀਰ ਜੀ ਮੇਰੇ ਹਯਾਤ ਹਨ, ਉਹਨਾਂ ਨੇ ਵੀ ਆਖਿਆ ਅਤੇ ਬੈਰਨਸ ਫਾਰਸੀ ਨੇ ਵੀ ਇੰਟਰਨੈਟ ਦੇ ਉੱਤੇ ਇਹ ਜਿਹੜੇ ਹਨ ਮਿਨਿਸਟਰ ਹਨ ਉਹ ਕੰਜ਼ਰਵੇਟਿਵ ਪਾਰਟੀ ਦੀ ਵੀ ਹੈਡ ਹਨ, ਉਹਨਾਂ ਨੇ ਵੀ ਆਖਿਆ ਨਾ ਸਰਵਨ ਮੇਕੂ ਵੈਰੀ ਕਾਇੰਡਲੀ, ਉਹਨਾਂ ਨੇ ਲੇਬਰ ਪਾਰਟੀ ਦੇ ਫੋਰਮਸ ਵੀ ਭੇਜੇ, ਲੇਕਿਨ ਮੈਂ ਇਹ ਸਮਝਦੀ ਹਾਂ ਕਿ ਹਰ ਇੱਕ ਦਾ ਜਿਹੜਾ ਆਪਣਾ ਆਪਣਾ ਪੈਸ਼ਨ ਹੈ ਉਹਨੂੰ ਫੋਲੋ ਕਰਨਾ ਚਾਹੀਦਾ, ਮੇਰਾ ਜਿਹੜਾ ਹਾਰਟ ਹੈ ਉਹ ਹੈ ਹਿਊਮਨ ਰਾਈਟਸ ਵਾਲੇ ਪਾਸੇ ਅਤੇ ਇੰਟਰਫੇਥ ਇੰਟਰਫੇਥ ਵਾਲੇ ਪਾਸੇ, ਅਤੇ ਬਾਏ ਪ੍ਰੋਫੈਸ਼ਨ ਮੈਂ ਕੋਪਰੇਟ ਲੋਇਰ ਹਾਂ, ਮੇਰੇ ਖਿਆਲ ਹੈ ਕੋਈ ਹਰ ਕੋਈ ਆਪਣਾ ਆਪਣਾ ਜਿਹੜਾ ਹੈ ਕੋਈ ਜ਼ਰੂਰਤ ਨਹੀਂ ਜ਼ਿੰਦਗੀ ਵਿੱਚ ਬਹੁ ਕੈਰਿਸਮੈਟਿਕ ਹੋਵਣ ਦੇ, ਮੇਰਾ ਖਿਆਲ ਹੈ ਜਿਹਦੀ ਜੋ ਆਪਣੀ ਲਾਈਕਸ ਹਨ ਡਿਸਲਾਈਕਸ ਹਨ ਹੋਣਾ ਕੁ ਚਾਹੀਦਾ ਹੈ ਕਿ ਉਹ ਕੰਮ ਕਰੇ, ਬਿਕੋਜ਼ ਬੰਦੇ ਕੋ ਮਤਲਬ ਕਲੀਸ਼ੇ ਵੀ ਤਾਂ ਨਹੀਂ ਹੋਣਾ ਚਾਹੀਦਾ ਕਿ ਕੋਈ ਬੰਦਾ ਕਿਸੇ ਦੀ ਪਹੁੰਚ ਵੀ ਨਾ ਸਕੇ ਕਿ ਬਸ ਇੱਕ ਛੋਵਣਾ ਬੜਾ ਔਖਾ ਕੰਮ ਹੈ ਕਿਉਂਕਿ ਹੱਥ ਲੱਗ ਗਿਆ ਤਾਂ ਸ਼ਾਇਦ ਇਹਦੇ ਨਾਲ ਕੋਈ। ਸਲੀਮ ਭਾਈ ਮੇਰਾ ਇਹ ਹੈ ਕਿ ਜਾਂ ਤਾਂ ਤੁਸਾਂ ਵੱਤ ਜਿਵੇਂ ਦੇ ਕੰਟਰੀਬਿਊਸ਼ਨ ਕਰਿੰਦੇ ਹੋਵੇ, ਮੇਰੀ ਗੁਜ਼ਾਰਿਸ਼ ਇਹ ਹੈ ਕਿ ਥੋੜ੍ਹਾ ਜਿਹਾ ਹਿਸਟੋਰੀਕਲ ਪਰਸਪੈਕਟਿਵ ਵਿੱਚ ਵੀ ਜਿਵੇਂ ਦੇ ਅਸਾਂ ਪੋਲੀਟਿਕਸ ਦਾ ਹਾਫਜ਼ਾ ਜੇ ਕਰੂੰ ਜਾਂ ਵੱਤ ਟਰੋਫੀ ਪਾਰਲੀਮੈਂਟੇਰੀਅਨਸ ਨਾ ਹੋਵਣ, ਇਹ ਗੱਲ ਹੈ ਕਿ ਜੀ ਮੇਲੇ ਦਾਰੁਲ ਨਜਵਾ ਹੈ ਜਿਹਨੂੰ ਤੁਸੀਂ ਐਰ ਪਾਰਲੀਮੈਂਟ ਆਖ ਸਕਦੇ ਹੋ, ਹੁਣ ਦੇ ਹਿਰਨ ਦੇ ਵਿੱਚ ਵੀ ਅਕਸਰ ਲੋਕ ਇਹ ਤਾਂ ਯਾਦ ਕਰ ਕਹਿੰਦੇ ਹਨ ਕਿ ਔਰਤਾਂ ਨੂੰ ਜ਼ਿੰਦਾ ਦਰਗੋਰ ਕਰ ਦਿੰਦੇ ਹਨ ਅਰਬ ਦੇ ਲੋਕ, ਲੇਕਿਨ ਇਹ ਗੱਲ ਜਿਹੜੀ ਹੈ ਕਿ ਹੁਣ ਵੇਲੇ ਵੀ ਔਰਤਾਂ ਦਾ ਇੱਕ ਰੋਲ ਹੈ ਪੋਲੀਟਿਕਸ ਦੇ ਵਿੱਚ ਹੀ ਤਰ੍ਹਾਂ ਕਿ ਐਰਬ ਪਾਰਲੀਮੈਂਟ ਦੀ ਹਿਰਨ ਵਿੱਚ ਹਨ ਅਬੂ ਸੁਫੀਆਨ ਅਤੇ ਅਬੂ ਲਹਿਬ ਦੀ ਜਿਹੜੀ ਜ਼ਾਲਾ ਹਨ ਜਿਹੜੀਆਂ ਹਿੰਦ ਅਤੇ ਉਹ ਅਤੇ ਕੋਈ ਵੀ ਪਾਰਲੀਮੈਂਟ ਦਾ ਡਿਸੀਜਨ ਉਹਨਾਂ ਦੀ ਮਰਜ਼ੀ ਦੇ ਬਗੈਰ ਨਾ ਹੁੰਦਾ ਹੈ, ਅਤੇ ਲੇਕਿਨ ਹੁਣ ਦੇ ਬਾਵਜੂਦ ਖਵਾਤੀਨ ਕੋ ਹੁਣ ਵੇਲੇ ਜ਼ਿੰਦਾ ਦਰਗੋਰ ਕੀਤਾ ਵੰਦਾ ਹੈ, ਅਤੇ ਜਾਂ ਤਾਂ ਇਹ ਹੈ ਕਿ ਤੁਸਾਂ ਆਪਣਾ ਰੋਲ ਜਿਹੜਾ ਹੈ ਉਹ ਕੰਟਰੀਬਿਊਸ਼ਨ ਅਤੇ ਹੁਣ ਜ਼ਮਾਨੇ ਵਿੱਚ ਹੀ ਜਿਵੇਂ ਵੇਲੇ ਤੁਸਾਂ ਦੇ ਹੋਵੇ ਹਜ਼ਰਤ ਖਦੀਜਾ ਦਾ ਜਿਵੇਂ ਵੇਲੇ ਉਹਨਾਂ ਨੇ ਫਿਜ਼ੀਕਲੀ ਇਸਲਾਮ ਕਬੂਲ ਕਹਿ ਨਾ ਕੀਤਾ ਸੀ, ਉਹ ਪੋਲੀਟੀਸ਼ੀਅਨ ਕੋਈ ਨਾ ਹਨ, ਉਹ ਤੁਸਾਂ ਆਖ ਸਕਦੇ ਹੋਵੇ ਕਿ ਫਿਲੈਂਥ੍ਰੋਪਿਸਟ ਹਨ, ਉਮਰ ਯਤਾਮਾ ਦਾ ਉਹਨਾਂ ਦਾ ਇੱਕ ਲਕਬ ਹੈ, ਯਾਨੀ ਕਿ ਹੁਣ ਜ਼ਮਾਨੇ ਵਿੱਚ ਜਿਹੜਾ ਹੈ ਲੋਕਾਂ ਦੇ ਕੋਲ ਇਹ ਆਪਸ਼ਨ ਹੈ ਖਵਾਤੀਨ ਦੇ ਕੋਲ ਕਿ ਜਾਂ ਤਾਂ ਉਹ ਜਿਵੇਂ ਲਈ ਉਹਨਾਂ ਦੀ ਬਾਲੜੀ ਜੰਮਦੀ ਹੈ ਅਤੇ ਹੁਣ ਜਾਂ ਤਾਂ ਆਪਣੇ ਸ਼ੋਹਰ ਕੋ ਦੇ ਦੇਵੇ ਜੋ ਹੁਣ ਜ਼ਿੰਦਾ ਦਰਗੋਰ ਕਰ ਦੇਵੇ, ਜਾਂ ਹੁਣ ਦਰੇ ਖਰੀਜਾ ਦੇ ਗਿਣ ਵੰਨੇ ਜੇ ਉਹਨਾਂ ਦੀ ਕਫਾਲਤ ਵੀ ਕਰੇਂਦੀ ਹੈ ਤਾਂ ਉਹਨਾਂ ਦੀ ਪਰਵਰਿਸ਼ ਵੀ ਕਰੇਂਦੀ ਹੈ, ਅਤੇ ਬੀਬੀ ਖਦੀਜਾ ਦੇ ਬਾਰੇ ਵਿੱਚ ਵੀ ਇੱਕ ਬੜੀ ਇੰਟਰਸਟਿੰਗ ਗੱਲ ਹੈ ਕਿ ਉਹਨਾਂ ਦੇ ਕੋਲ ਜਾਇਦਾਦ ਆਈ ਹੈ, ਉਹਨਾਂ ਨੇ ਇਨਹੈਰਿਟ ਕੀਤੀ ਹੈ, ਲੇਕਿਨ ਉਹਨਾਂ ਨੇ ਆਪਣੇ ਪਰਦੇ ਦੇ ਵਿੱਚ ਰਹਿ ਕੇ ਹੁਣ ਜਾਇਦਾਦ ਨੂੰ ਇਤਨਾ ਮਲਟੀਪਲਾਈ ਕੀਤਾ ਕਿ ਉਹ ਮਲੀਕਤੁਲ ਅਰਬ ਅਤੇ ਤਾਹਿਰਾ ਹੁਣ ਜ਼ਮਾਨੇ ਵਿੱਚ ਅਰਬ ਦੇ ਜਾਹਿਲ ਮਾਸ਼ਰਾ ਜਿੰਗੂ ਅਸਾਂ ਆਦੇ ਹੋਏ ਹੁਣ ਦੇ ਵਿੱਚ ਉਹ ਮਲੀਕਤੁਲ ਅਰਬ ਮਸ਼ਹੂਰ ਹੈ, ਅਤੇ ਉਹਨਾਂ ਦਾ ਜਿਹੜਾ ਕੰਟਰੀਬਿਊਸ਼ਨਸ ਹਨ ਉਹ ਬੈਨੁਲ ਅਧਿਆਨ ਦੇ ਹਵਾਲੇ ਤੱਕ ਇੰਟਰਫੇਥ ਨਾਲ ਜਿਹੜੇ ਵੀ ਮਜ਼ਹਬ ਦੇ ਜਿਹੜੇ ਲੋਕ ਹਨ ਉਹ ਇਸਲਾਮਿਕ ਫਿਗਰ ਨਹੀਂ, ਉਹ ਉਹਨਾਂ ਨੂੰ ਉਹਨਾਂ ਦੇ ਯੂਨੀਵਰਸਲ ਪਰਸਪੈਕਟਿਵ ਨੂੰ ਯਾਦ ਕਰਿੰਦੇ ਹਨ ਕਿ ਇਹ ਹੈ ਔਰਤ ਦਾ ਜਿਹੜਾ ਕੰਟਰੀਬਿਊਸ਼ਨ ਹੈ ਸਿਆਸਤ ਦੇ ਵਿੱਚ ਜਾਂ ਦੁਨੀਆਂ ਦੇ ਤਜਾਰਤ ਦੀ ਵੀ ਗੱਲ ਜਿਵੇਂ ਸੁਕਰਿੰਦੇ ਪਵੇ, ਔਰ ਉਹ ਹਮੇਸ਼ਾ ਤੋਂ ਹੀ ਜ਼ਮਾਨਾ ਜਾਹਲੀਅਤ ਤੋਂ ਗਿਣਤੇ ਔਰ 2012 ਤੱਕ ਉਹ ਬਦਰਜਾ ਉਹ ਤਾਂ ਮੌਜੂਦ ਹੈ, ਲੇਕਿਨ ਸਲੀਮ ਭਾਈ ਮੈਂ ਇਹ ਗੱਲ ਹੈ ਕਿ ਕੋਈ ਵੀ ਚੀਜ਼ ਜਿਹੜੀ ਹੈ ਜੇ ਤੁਸੀਂ ਸਿਆਸਤ ਵਿੱਚ ਆਉਣਾ ਹੈ ਤਾਂ ਤੁਸੀਂ ਖੈਰਾਤੀ ਸਿਆਸਤ ਵਿੱਚ ਨਾ ਆਓ, ਠੀਕ, ਬਸ ਤੁਸੀਂ ਮੈਦਾਨ ਵਿੱਚ ਉਤਰੋ, ਦੇਖੋ ਮੈਂ ਇਹ ਨਹੀਂ ਕਹਿੰਦੀ ਕਿ ਸਿਆਸਤ ਦੇ ਸਾ ਖੁਦਾ ਨਾ ਖਾਸਤਾ ਕੋਈ ਖਿਲਾਫ ਇਸੇ, ਠੀਕ, ਲੇਕਿਨ ਇਹ ਟਰੋਫੀ ਪਾਰਲੀਮੈਂਟੇਰੀਅਨਸ ਨਹੀਂ ਸਾਕੂ ਦਿਲ ਦੇ ਨਾਲ ਹੁਣ ਜੋਕ ਸੰਜੋ ਕਿ ਵੇਖ ਦਿਲ ਦੀ ਗੱਲ ਕਰਨੀ ਚਾਹੀਦੀ, ਬਿਲਕੁਲ, ਦੇਖੋ ਕੁਰਾਨ ਵਿੱਚ ਵੀ ਪੋਲੀਟੀਕਲ ਐਕਟੀਵਿਜ਼ਮ ਦੀ ਦੋ ਖਵਾਤੀਨ ਦੀ ਤਾਰੀਫ ਥਈ ਹੈ, ਖੁੱਲ੍ਹੇਆਮ ਤਾਰੀਫ ਥਈ ਹੈ, ਬੀਬੀ ਆਸੀਆ ਹਨ ਅਤੇ ਬੀਬੀ ਸ਼ੀਬਾ ਹਨ, ਬੀਬੀ ਆਸੀਆ ਦੀ ਹੀ ਵਜ੍ਹਾ ਤੋਂ ਤਾਰੀਫ ਸੀ ਹੈ
ਕਿਉਂਕਿ ਉਹਨਾਂ ਨੇ ਫਿਰੌਨ ਦੀ ਇਨਜਸਟਿਸਿਸ ਦੇ ਖਿਲਾਫ ਪੋਲੀਟੀਕਲੀ ਆਵਾਜ਼ ਚਾਹੀ ਤੇ ਬੀਬੀ ਸ਼ੀਬਾ ਹੀ ਵਾਸਤੇ ਕਿ ਬਹੁ ਅਜ਼ੀਮ ਮਲਕਾ ਹਨ ਲੇਕਿਨ ਉਹਨਾਂ ਦੀ ਜਿਹੜੀ ਹਕੂਮਤ ਹੈ ਉਹਦੀ ਬੇਸ ਹਿਊਮਿਲਿਟੀ ਤੇ ਹੈ ਉਹ ਆਪਣੇ ਲੋਕਾਂ ਦੀ ਬਹੁ ਪਰਵਾਹ ਕਰਦੀਆਂ ਤੇ ਕੁਰਾਨ ਦੇ ਵਿੱਚ ਵੀ ਹੈ ਤੇ ਸਾਡੀ ਜਿਹੜਾ ਹੈ ਹਿਸਟਰੀ ਸਰਮਾਇਆ ਹੁੰਦੇ ਵਿੱਚ ਵੀ ਹੈ ਬੜੇ ਸ਼ਾਨ ਦੇ ਨਾਲ ਜੇ ਤੁਹਾਡਾ ਪੈਸ਼ਨ ਹੈ ਹੀ ਪਾਸੋ ਤੇ ਜ਼ਰੂਰ ਆਵੋ ਤੇ ਹੀ ਪਾਸੋਂ ਆਵੋ ਦੇਖੋ ਜਿਹੜੀ ਮੁਸਲਮਾਨ ਔਰਤ ਦੀ ਜਿਹੜੀ ਆਈਡੈਂਟੀ ਹੈ ਉਹ ਇਹ ਹੈ ਕਿ ਉਹ ਕੰਟੀਨਿਊਸਲੀ ਸੀਕ ਕਰਦੀ ਹੈ ਇਨਜਸਟਿਸਿਸ ਦੇ ਖਿਲਾਫ ਆਵਾਜ਼ ਉਠਾਉਣ ਦੇ ਵਾਸਤੇ ਬਿਲਕੁਲ ਠੀਕ ਤੇ ਹੀ ਆਈਡੈਂਟੀ ਨੂੰ ਸਾਹਮਣੇ ਗਿਣ ਕੇ ਆਓ ਜ਼ਰੂਰ ਆਓ ਸੋਸਾਇਟੀ ਦੇ ਵਿੱਚ ਕੰਟਰੀਬਿਊਟ ਕਰੋ ਸੌ ਬਿਸਮਿਲਾ ਜੇ ਤੁਹਾਡਾ ਹੈ ਲੇਕਿਨ ਇਹ ਕਿ ਤਸਵੀਰ ਖਿੱਚੋ ਅਸੀਂ ਸੀਟਾਂ ਪੂਰੀਆਂ ਥੀ ਵੈਸਨ ਇਹ ਜਿਹੜੀ ਚੀਜ਼ ਹੈ ਉਹ ਮੇਰੇ ਦਿਲ ਨੂੰ ਬਿਲਕੁਲ ਠੀਕ ਹੈ ਹਿਊਮਨ ਰਾਈਟਸ ਦੀ ਅਸਾਂ ਗੱਲ ਕੀਤੀ ਬਲਕਿ ਪਿੱਛੇ ਇੱਕ ਸਵਾਲ ਸਾਰੇ ਰਹਿ ਗਿਆ ਸੀ ਪਿੱਛੇ ਅਸਾਂ ਛੋੜ ਆਇਆ ਸੀ ਉਹ ਕੋ ਫੈਮਿਲੀ ਸਟਰਕਚਰ ਦੀ ਗੱਲ ਕੀਤੀ ਕਿ ਅਸਾਂ ਫੈਮਿਲੀ ਸਟਰਕਚਰ ਹੀ ਸਾਰਾ ਬਹੁ ਜ਼ਿਆਦਾ ਸਲੀਮ ਭਾਈ ਦੇਖੋ ਇਹ ਜਿਹੜਾ ਹੈ ਬਹੁ ਇੰਪੋਰਟੈਂਟ ਮੌਜੂ ਕਿਉਂਕਿ ਦੇਖੋ ਜਿਵੇਂ ਲਈ ਅਸਾਂ ਬਚਪਨ ਹਾਈ ਸਾਡਾ ਤੇ ਮੇਰੇ ਅੱਬੂ ਜੀ ਤੇ ਅੰਮੀ ਹੁਣ ਮੈਂ ਅੰਮੀ ਦਾ ਵੀ ਨਾਂ ਗਿਣਸਾ ਤੁਸਾਂ ਜਿਹੜੀ ਲੇਕਿਨ ਇਹ ਉਹਨਾਂ ਨੇ ਆਖਿਆ ਡਿਸਕ੍ਰਿਮੀਨੇਸ਼ਨ ਕਿ ਬੈਸ ਗੋ ਫੋਰ ਬਜ਼ਾਹਰੀ ਤੌਰ 'ਤੇ ਦੁਨੀਆ ਕੀ ਨੌਲੇਜ ਮੈਂ ਗੋ ਫੋਰ ਵੈਸਟਰਨ ਨੌਲੇਜ ਐਂਡ ਈਸਟਰਨ ਕਲਚਰ ਠੀਕ ਹੈ ਤੇ ਹੁਣ ਥੀਂਦਾ ਓਪੋਜ਼ਿਟ ਪੇ ਅੰਗਰੇਜ਼ੀ ਦੇ ਡੂ ਲਫਜ਼ ਨਹੀਂ ਬੋਲ ਸਕਦੇ ਕਿਉਂਕਿ ਤਾਂ ਦੇਖੋ ਜਿਵੇਂ ਲਈ ਤੁਸੀਂ ਬੈਰੂਨ ਮੁਲਕ ਵੇਂਦੇ ਵੇ ਉਹਨਾਂ ਕੋਲ ਸੱਤ ਜ਼ਬਾਨਾਂ ਆਉਂਦੀਆਂ ਅੱਠ ਅੱਠ ਜ਼ਬਾਨਾਂ ਆਉਂਦੀਆਂ ਅਤੇ ਸਿੰਪਲ ਉਹਨਾਂ ਨੇ ਜੁੱਤੀ ਪਾਈ ਹੁੰਦੀ ਹੈ ਜੀਨਸ ਹੀ ਵਾਸਤੇ ਪਹਿਨਦੇ ਨੇ ਉਹ ਸਿੰਪਲੀਸਿਟੀ ਦਾ ਨਿਸ਼ਾਨ ਹੈ ਉੱਥੋਂ ਅਤੇ ਅੰਗਰੇਜ਼ੀ ਦਾ ਇੱਕ ਲਫਜ਼ ਆਵੇ ਨਾ ਆਵੇ ਡਿਜ਼ਾਈਨਰ ਕਲੋਥਸ ਹਨ ਮਾਸ਼ਾਅੱਲਾ ਕਲਚਰ ਵੀ ਉਹ ਹੈ ਕੋਈ ਸਮਝ ਨਹੀਂ ਆਉਂਦੀ ਮੈਂ ਤੁਹਾਨੂੰ ਦੱਸਾਂ ਕਿ ਹੀ ਵੇਲੇ ਅਸਾਂ ਇੱਕ ਬਹੁ ਕਲਚਰਲ ਸ਼ੌਕ ਵਿੱਚੋਂ ਗੁਜ਼ਰਦੇ ਪਏ ਸੀ ਅਤੇ ਕੁਛ ਸਮਝ ਨਹੀਂ ਕਹਿਣੀ ਆਉਂਦੀ ਕਿ ਇਹ ਜਿਹੜਾ ਹੈ ਹੁਣ ਬੜਾ ਇੰਟਰਸਟਿੰਗ ਵੀ ਇੱਕ ਇਹ ਗੱਲ ਕਿ ਅਸਾਂ ਕਨਫਿਊਜ਼ਨ ਦਾ ਸ਼ਿਕਾਰ ਸਿਰਫ ਇੱਥਾਂ ਹੀ ਕੋਈ ਨਹੀਂ ਅਸਾਂ ਉੱਥਾਂ ਵੀ ਕਨਫਿਊਜ਼ਨ ਦਾ ਸ਼ਿਕਾਰ ਇਸਦੇ ਫੋਰ ਐਗਜ਼ਾਮਪਲ ਹੁਣ ਮੈਂ ਬੈਰਨਸ ਵਾਰਸੀ ਨੇ ਜਿਹੜਾ ਸਟੇਟਮੈਂਟ ਦਿੱਤਾ ਅਖਬਾਰਾਂ ਵਿੱਚ ਕਿ ਜੀ ਕ੍ਰਿਸਮਸ ਨੂੰ ਸੈਲੀਬ੍ਰੇਟ ਕਰਨਾ ਚਾਹੀਦਾ ਮੁਸਲਮਾਨਾਂ ਨੂੰ ਤੁਸੀਂ ਇਹ ਕਿ ਇੱਥਾਂ ਪਾਕਿਸਤਾਨ ਵਿੱਚ ਜਿਹੜਾ ਹੈ ਕ੍ਰਿਸਮਸ ਉਹ ਮੇਰੇ ਕੋਲ ਇਹ ਦੱਸੋ ਕਿ ਸਾਡਾ ਯੋਮ ਹੋਵੇ ਜਿਹੜਾ ਹੈ ਠੀਕ ਹੈ ਮਾਇਨੋਰਿਟੀਜ਼ ਦਾ ਹੈ ਮਾਇਨੋਰਿਟੀਜ਼ ਵੀ ਨਹੀਂ ਆਖਣਾ ਚਾਹੀਦਾ ਸਾਡੇ ਆਪਣੇ ਮੁਲਕ ਦੇ ਲੋਕ ਹਨ ਠੀਕ ਹੈ ਬਿਸਮਿਲਾ ਲੇਕਿਨ ਹਰ ਤੁਸਾਂ ਇੱਕ ਵੀ ਜਿਹੜਾ 5-star ਹੋਟਲ ਹੈ ਉਹਦੇ ਵਿੱਚ ਹਰ ਹੋਟਲ ਦੇ ਵਿੱਚ ਕ੍ਰਿਸਮਸ ਟ੍ਰੀ ਲੱਗਾ ਹੋ ਅਤੇ ਕ੍ਰਿਸਮਸ ਸੈਲੀਬ੍ਰੇਟ ਵੀ ਥੀਂਦੀ ਹੈ ਅਤੇ ਕ੍ਰਿਸਮਸ ਦੇ ਹੋਲੀਡੇਜ਼ ਜਿਹੜੀਆਂ ਹਨ ਅਤੇ ਨਿਊ ਈਅਰ ਉਹ ਬਕਾਇਦਾ ਸੈਲੀਬ੍ਰੇਟ ਥੀਂਦੀਆਂ ਅਤੇ ਹੁਣ ਲੈ ਜਿਵੇਂ ਲਈ ਉਹ ਬਰਤਾਨੀਆ ਦੇ ਹਵਾਲੇ ਨਾਲ ਜਿਵੇਂ ਲਈ ਬਰਤਾਨੀਆ ਵਿੱਚ ਤੁਸਾਂ ਮੁਸਲਮਾਨਾਂ ਨੂੰ ਦੇ ਦੇਵੇ ਅਤੇ ਜਿਵੇਂ ਲਈ ਤੁਸਾਂ ਉਹਨਾਂ ਕੋਲ ਹੈਪੀ ਕ੍ਰਿਸਮਸ ਆ ਤੋਂ ਉਹਾਂ ਮੂੰਹ ਬਣਾ ਕੇ ਤੇ ਖੜੇ ਥੀ ਵਸਨ ਹਾਲਾਂਕਿ ਉਹਨਾਂ ਕੋਲ ਜ਼ਰੂਰਤ ਹੈ ਕਿ ਜੀ ਮੁਲਕ ਵਿੱਚ ਹਨ ਕਮ ਅਜ਼ ਕਮ ਜਿਵੇਂ ਸਾਡੀ ਈਦ ਹੁੰਦੀ ਹੈ ਜਿਸ ਤਰ੍ਹਾਂ ਸਾਡੇ ਈਸਾਈ ਭਰਾ ਸਾਡੇ ਨਾਲ ਸ਼ਮੂਲੀਅਤ ਕਰੇਂਦੇ ਉੱਥਾਂ ਤਾਂ ਉਹਨਾਂ ਕੋਲ ਜ਼ਰੂਰਤ ਹੈ ਵੀ ਸਹੀ ਉੱਥਾਂ ਕਰੇਂਦੇ ਕਿ ਨਹੀਂ ਤੇ ਇੱਥਾਂ ਜਿਹੜਾ ਹੈ ਉੱਥਾਂ ਤੋਂ ਇੱਥਾਂ ਕਿ ਉਹ ਸਟੇਟਮੈਂਟ ਦੇ ਦਿੰਦੇ ਬਕਾਇਦਾ ਉਹ ਜਿਹੜਾ ਹੈ ਉੱਥਾਂ ਸੁਣੇ ਤੇ ਉਹ ਅੱਛਾ ਇਹ ਵੀ ਸੱਚ ਹੈ ਕਿ ਉੱਥਾਂ ਈਦ ਦਾ ਪਹਿਲੇ ਰਸਣ ਹੁੰਦੇ ਕਿ ਫਲਾਣ ਵਾਰ ਸਾਰੀ ਈਦ ਉਸੇ ਸਾਕੋ ਛੁੱਟੀ ਲੈਣੀ ਮੁਸਲਮਾਨਾਂ ਨੂੰ ਉਹ ਜਿਹੜਾ ਹੈ ਅਨਫੋਰਚੂਨੇਟਲੀ ਬੜੀ ਬਦਕਿਸਮਤੀ ਇਹੀ ਆ ਹੈ ਅੱਛਾ ਇੱਕ ਗੱਲ ਨੂੰ ਕੰਟੀਨਿਊ ਕਰਸੋਂ ਵਲ ਹੈ ਕਾਲਰ ਸਰ ਮੈਂ ਜਦੋਂ ਕਾਲ ਕਰਨੇ ਜੀ ਅਸਲਾਮ ਅਲੈਕੁਮ ਵਾਲੇਕੁਮ ਅਸਲਾਮ ਕੀ ਹਾਲ ਹੈ ਬਿਲਕੁਲ ਠੀਕ ਠਾਕ ਤੁਸੀਂ ਕਿੱਥਾ ਸਹੀ ਬੈਨਰ ਕਿਸ ਲੈਣੀ ਪਈਆਂ ਠੀਕ ਹੋ ਤੁਸੀਂ ਬਿਲਕੁਲ ਠੀਕ ਠਾਕ ਅੱਲਾ ਦਾ ਕਰਮ ਖੈਰੀਅਤ ਆਪਣੀ ਸੁਣਾਓ ਕਿਵੇਂ ਹਾਲ ਹੈ ਤੁਹਾਡੇ ਸ਼ੁਕਰੀਆ ਅਲਹਮਦੁਲਿਲਾ ਬਿਲਕੁਲ ਠੀਕ ਠਾਕ ਲਾਹੌਰ ਦਾ ਮੌਸਮ ਵੀ ਠੀਕ ਹੈ ਤੁਹਾਡੇ ਤੋਂ ਹੀ ਹੈ ਅੱਲਾ ਦਾ ਸ਼ੁਕਰ ਹੈ ਮਾਸ਼ਾਅੱਲਾ ਪ੍ਰੋਗਰਾਮਾਂ ਦਾ ਪਿਆ ਰੁਬਾਬ ਮਹਿਦੀ ਦਾ ਤੁਹਾਨੂੰ ਸਲਾਮ ਅਰਜ਼ ਕਰੇ ਸਾਂ ਜੀ ਜੀ ਜ਼ਰੂਰ ਕਰੋ ਜ਼ਰੂਰ ਗੱਲ ਕਰੋ ਜੀ ਅਸਲਾਮ ਅਲੈਕੁਮ ਵਾਲੇਕੁਮ ਅਸਲਾਮ ਰੁਬਾਬ ਸਾਹਿਬਾ ਕੀ ਹਾਲ ਹੈ ਬਿਲਕੁਲ ਠੀਕ ਠਾਕ ਨਰਜਸ ਤੁਸਾਂ ਠੀਕ ਹੈ ਵੇ ਅੱਲਾ ਦਾ ਸ਼ੁਕਰ ਹੈ ਮੈਂ ਬਿਲਕੁਲ ਠੀਕ ਹਾਂ ਇਤਨੀ ਪਿਆਰੀ ਹਸਤੀ ਬੈਠਣ ਤੇ ਇਤਨੇ ਅੱਛੇ ਪਹਿਲੇ ਤੋਂ ਤੁਹਾਡੀ ਬਰਥਡੇ ਵਿਸ਼ ਕਰੇ ਸਾਂ ਕਿ ਅੱਲਾ ਤੁਹਾਨੂੰ ਇਹੋ ਅੱਛਾ ਲੰਬੀ ਉਮਰ ਅਤਾ ਫਰਮਾਵੇ ਖੁਸ਼ੀਆਂ ਦੇ ਨਾਲ ਸਿਹਤ ਦੇ ਨਾਲ ਕਿਉਂਕਿ ਸਿਹਤ ਬਹੁਤ ਵੱਡੀ ਨਿਮਤ ਹੈ ਬਹੁ ਮਿਹਰਬਾਨੀ ਬਹੁ ਮਿਹਰਬਾਨੀ ਦੇ ਇਹ ਮੇਰੇ ਵਾਸਤੇ ਇਜ਼ਾਜ਼ ਦੀ ਗੱਲ ਹੈ ਕਿ ਦੇਖੋ ਆਪਣੇ ਵਤਨ ਦੇ ਲੋਕਾਂ ਦੀ ਮੈਂ ਜਿਹੜੀ ਹੈ ਆਵਾਜ਼ ਵੀ ਸੁਣਦੀ ਪਈ ਹਾਂ ਸਲੀਮ ਭਾਈ ਦੇ ਤੇ ਰੋਹਿਤ ਤਵਸਤ ਨਾਲ ਤੇ ਅੱਲਾ ਤੁਹਾਨੂੰ ਵੀ ਬਹੁ ਖੁਸ਼ੀਆਂ ਔਰ ਇਤਨੀ ਪਿਆਰੀ ਆਵਾਜ਼ ਹੈ ਕਿ ਮੇਰੇ ਦਿਲ ਵਿੱਚ ਸੱਦੀ ਵੰਦੀ ਹੈ ਰੁਬਾਬ ਬਹੁ ਮਿਹਰਬਾਨੀ ਤੁਹਾਡੀ ਆਪਣੀ ਆਵਾਜ਼ ਜਿਹੜੀ ਉਹ ਜ਼ਰਾ ਨਵਾਜ਼ੀ ਹੈ ਤੁਹਾਡੀ ਮਾਸ਼ਾਅੱਲਾ ਬੜੀ ਪਿਆਰੀ ਤੁਹਾਡੀ ਸ਼ਖਸੀਅਤ ਹੈ ਔਰ ਮਾਸ਼ਾਅੱਲਾ ਇਤਨਾ ਮੋਤਬਰ ਹਸਤੀ ਹੈ ਤੁਹਾਡੀ ਕੀ ਹਾਲ ਹੈ ਖੈਰੀਅਤ ਹੈ ਬਹੁ ਮਿਹਰਬਾਨੀ ਕਾਫੀ ਮਸਰੂਫ
हेलो जी, शायद कॉल कहीं कॉल ड्रॉप थी। बहु बहु खूबसूरत आवाज थे, बहु शुक्रिया उन्हां दी जरा नवाज। उन्हें हैप्पी बर्थडे तो को आखा और उन तो बाद में कि बहु ज्यादा मसरूफियत रहंदी होसी उथा यूरोप दे विच किसी मसरूफियत होंदी पाकिस्तानी आली काज में था सारे कुल साढ़े वास्ते तो जी हर पास मसरूफियत तो खैर होंदी है लेकिन उस हुंकु असा एंजॉय करें दे से। अच्छा असा क्योंकि जल्दी चले गया साल आओ ना मेरे ख्याल त्रे महीने बाद वेले थी मैं त्रे महीने बाद वेली ना थी मैं भाई भाई कितना आ गई ना कोई काम ही नकार एक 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 कॉलर इंसानल जी अस्सलाम वालेकुम। वालेकुम सलाम जी भाई। सलीम सलीम भाई चिकराला तारक बोल रहा हूं जी। तारक भाई क्या हाल है? सलीम भाई ठीक हो? बिल्कुल ठीक ठाक भाई जन, करम अल्लाह पाक दा। बड़ा तुसी अच्छा प्रोग्राम पेश करे ना, बड़ा पसंद आना जी। मेहरबानी भाई ते बाजी और साल मुबारक कर दो। अच्छा जी ठीक है जी, मेहरबानी। अगर महसूस न करें तो एक हेलो जी सालगिरह मुबारकबाद चकड़ाला, मेरे ख्याल है मियाँ वाली। हाँ चकड़ाला मियाँ वाली, मियाँ वाली तो जिन अपनों को तो सालगिरह कोई सवाल है लेकिन पता नहीं क्या कोई कॉल पिछली भी ड्राफ्ट थी, कॉल ड्राफ्ट थी। अच्छा सर इतना तो मसरूफ मतलब त्रै महीने आवन तो बाद इतना मसरूफियत पहले अपने तौर पर कोशिश पूरी करे सो कि मैं मसरूफ रहा लेकिन असा इतना मसरूफ तो बारे की जवास बस ठीक है जी। जिम्मे दफातर के मामलात इतना देखो अगर कहीं जाते वन के देखो कोई टाइम मैं थोड़ी गुजारिश यह करे सा कि मैं जी वे इतना हम मैं सिक्योरिटीज एंड एक्सचेंज विच काम किया है ठीक ते बहु ईमानदारी नाल काम किया ये अपने उते भी डिपेंड करता है। इंडिविजुअल तो सा मिसाल तो हो सकती है लेकिन एक ओवरऑल अगर पूरी कॉम को दफे अगर इठे वने ते तुम्हारी अपनी गल बिल्कुल ठीक है तुम्हारी के हर शख्स अपने तई अगर जिम्मे तुस सोचेंदे वे या बाकी लोग जिम्मे तुम्हारे अधिकार सोचेंदे ने कि अपना जेड़ा सादा है अपने अपने हिस्से की वो शमा जलाते जाते वही अपने हिस्से की अगर शमा जला के तो वल बड़ी गल है वो शायद जलाना ना चाहते थे क्यों ना जलाना चाहते ये सवाल का जवाब कहने को भी शायद कोई जी नहीं वो गल है कि एक जड़ा है देखो सलीम भाई गाल होंदी है एक सिस्टम्स दी कुछ विलिंगनेस दी ते दूजा जड़ा साडा अनफॉर्चुनेटली वो तारीख अपने आप को रिपीट करें दी है जे तुसा हुंको अलाउ करो कि रिपीट करे ठीक या खिता है जड़ा गोल्डन स्पैरो दे नाम मशहूर है या खिता है बिल्कुल बट या खिता है जिन जिने लेजीनेस तो सफर किता ते बड़े लोग जड़े हैं ये खिते विच आ गए ठीक तो वह हिस्ट्री है जड़ी अपने एक साइकिल है जड़ा पूरा थीना पे वी डू सफर फ्रॉम लेजीनेस लेकिन वो है कि फितरती तौर पर मैं एक ऑप्टिमिस्टिक बंदा तो मेरा यह है कि जो हर बंदा अपने जड़ा है अपना अपना रोल जो प्ले करे तो कोई खास तौर पर जो सारा यूथ है वह सामने आवे ना तो कोई वह कह नहीं कि सारा मुल्क जड़ा है उनके उत्ते कोई मैली नज़र ही पावे जा या उनके हालात तब्दील ना थी वन मेरे को साढ़े जो नौजवान नसल है वो हूँ मेरी उम्मीदा बहुत ज़्यादा हैं। अच्छा नौजवान के उम्मीद जाहिर है जी सारी 75% जी सारी मेले पॉपुलेशन है वह यूथ से मुश्तमिल है बाकी बजुर्ग हैं कोई 20-25% जो बुजुर्ग पिछड़ रहा है। अच्छा वो भी तो बेचारे बेसामते हैं नौजवान याद है जनाब वालिद साहब सकू को कैरियर कोई मैनेजमेंट कोई नहीं कोई तरह कोई सकू कोई समझाने वाला कोई नहीं सब्जेक्ट क्या चूज करूँ बस बे एक अनडिठा रास्ता है उन तो टूटते पे ये सारे सेंस ऑफ डायरेक्शन कोई नहीं एक सेंस ऑफ डायरेक्शन कोई नहीं तो अनफॉर्चूनेटली लेट डाउन भी थी वेन देन कहीं को फॉलो करें अध रास्ते विच कोई छोड़ वने तो फॉलो अनफॉर्चूनेटली थोड़ा लेट डाउन भी थी वेन देन ए भी थी वेन देन। अच्छा ये तो अलावा थी है कि जी पूरा एक इरा सा कहने के काम जैसे बहसियत कौम दिलाए कि 70 दी दहाई डॉक्टर
80 ਦੀ ਢਾਈ ਇੰਜੀਨੀਅਰ, 90 ਦੀ ਢਾਈ ਜਨਾਬ ਅਸਾਂ ਆਈ ਟੀ ਸਪੈਸ਼ਲਿਸਟ, 2000 ਦੀ ਢਾਈ ਦੇ ਵਿੱਚ ਜਨਾਬ ਇਹ ਤੁਰੰਤ ਅਸੀਂ ਇਹ ਨਹੀਂ ਕੀਤਾ ਕਿ ਜਨਾਬ ਇਤਨੇ ਗ੍ਰੈਜੂਏਟ ਅਸੀਂ ਪੈਦਾ ਕਰ ਲਏ ਤੇ ਆਈ ਟੀ ਦੇ ਇਤਨੇ ਜਨਾ ਇੱਕ ਕਾਲ ਕਿਨ ਵਾਲੀ ਗੱਲ ਕਰ ਸਕੂੰ ਇਹ ਕਿਉਂ ਕੋਈ ਬੈਲੈਂਸ ਕਿਉਂ ਨਹੀਂ ਕੀਤਾ ਵਾ ਕੋਈ ਇਹਨਾਂ ਦੇ ਕੋਈ ਲੁੱਕ ਆਫਟਰ ਕੋਈ ਦੇਖਣ ਕਰਨਾ ਚਾਹੀਦਾ ਹੈ ਕਿ ਇਤਨੇ ਹੀ ਕਿ ਗ੍ਰੈਜੂਏਟ ਪੈਦਾ ਕੀਤੇ ਜਿਤਨਾ ਕੋਈ ਬੰਦਾ ਕਮ ਅਜ਼ ਕਮ ਨੌਕਰੀਆਂ ਲੈ ਸਕੇ ਜਾਂ ਕੋਈ ਸਿਲਸਿਲਾ ਥੀ ਸਕੇ। ਅਸਲਾਮ ਵਾਲੇਕੁਮ। ਵਾਲੇਕੁਮ ਸਲਾਮ ਜੀ, ਮੇਰੀ ਮਰੀ ਬੁਲੰਦ ਹੈ ਜੋਰਾਬਾਦ ਤੋਂ। ਜੀ ਮਲਿਕ ਸਾਹਿਬ, ਕੀ ਹਾਲ ਹੈ, ਖੈਰੀਅਤ ਨਾਲ ਹੋਵੇ, ਠੀਕ ਠਾਕ ਹੋ ਤੁਸੀਂ? ਅਲਹਮਦੁਲਿਲਾ, ਅੱਲਾ ਪਾਕ ਦਾ ਸ਼ੁਕਰ ਹੈ ਜੀ ਭਾਈ। ਪਹਿਲੇ ਤਾਂ ਮੈਂ ਰੋਈ ਟੀਵੀ ਦਾ ਮਸ਼ਕੂਰ ਹਾਂ ਸਾਈਂ ਕਿ ਤੁਸੀਂ ਇਹ ਜੀ ਅਸੀਂ ਨੂੰ ਬੁਲਾਉਂਦੇ ਹੋ ਜੀ। ਉਸ ਦੇ ਜਿਹੜੇ ਨੁਮਾਇੰਦੇ ਨੇ ਜਿਸਾਂ ਉਹਨਾਂ ਨੂੰ ਅੱਗੇ ਹੁਣ ਬਦਲਾ ਦੇਖਣਾ ਚਾਹੁੰਦੇ ਆ ਜੀ। ਲੇਕਿਨ ਰਬਾਬ ਸਾਹਿਬ ਜਿਹੜਾ ਨਾ ਉਹਨਾਂ ਥੋੜ੍ਹਾ ਜਿਹਾ ਜਿਹੜਾ ਮੇਰੇ ਕੋਲ ਸਾਡ ਕੀਤਾ ਇੱਕ ਸਵਾਲ ਜਿਹਾ ਵੇਲੇ ਜਵਾਬ ਦਿੱਤਾ ਇਹਨੇ ਨਹੀਂ ਕਿ ਮੇਰੇ ਕੋਲ ਸਿਆਸਤ ਤੇ ਜਾਵਣ ਦੀ ਆਫਰ ਸੀ ਤੇ ਮੈਂ ਉਹਦੇ ਬਾਰੇ ਜਿਹੜਾ ਨਾ ਉਹਨਾਂ ਮਤਲਬ ਹੈਜੀਟੇਸ਼ਨ ਫੀਲ ਕੀਤੀ। ਗੁਜ਼ਾਰਿਸ਼ ਇਹ ਸਲੀਮ ਭਾਈ ਕਿ ਮੈਂ ਰਬਾਬ ਸਾਹਿਬ ਨੂੰ ਗੁਜ਼ਾਰਿਸ਼ ਕਰੇ ਸਾਂ ਕਿ ਇਹਨਾਂ ਜਿਹੜੀ ਗੱਲ ਕੀਤੀ ਹੈ ਨਾ ਮੇਰੇ ਕੋਲ ਗੱਲ ਬੜਾ ਹਿੱਟ ਕੀਤਾ। ਮੈਂ ਬਹੁਤ ਬਹੁਤ ਐਪਰੀਸ਼ੀਏਟ ਕੀਤਾ ਮੈਂ ਇਸ ਗੱਲ ਨੂੰ ਕਿ ਨੌਲੇਜ ਜਿਹੜਾ ਹੈ ਉਹ ਵੈਸਟਰਨ ਹਾਸਿਲ ਕਰੋ, ਕਲਚਰ ਜਿਹੜਾ ਹੈ ਉਹ ਆਪਣਾ ਅਡਾਪਟ ਕਰੋ। ਠੀਕ, ਸਾਥ ਨੂੰ ਇਹ ਜਿਹੇ ਲੋਕਾਂ ਦੀ ਹੋਈ ਵੇਲੇ ਜ਼ਰੂਰਤ ਹੈ ਪਾਕਿਸਤਾਨ ਦੀ। ਸਾਡੀਆਂ ਜਿਹੜੀਆਂ ਲੈਜਿਸਲੇਟਿਵ ਅਸੈਂਬਲੀਆਂ ਹਨ ਜਿੱਥਾਂ ਜੋ ਕੋਈ ਸੀਨਾ ਪਿਆ ਹੈ ਰਬਾਬ ਸਾਹਿਬ ਕੁਛ ਨਹੀਂ ਕਰਕੇ ਪਤਾ। ਠੀਕ, ਜਿੱਥਾਂ ਜਿਹੜੇ ਲੋਕ ਬੈਠੇ ਨੇ ਜਿਹੜੀ ਡਿਗਰੀਆਂ ਵਾਲੇ ਨੇ ਜਾਂ ਉਹ ਤਾਲੀਮ ਯਾਫਤਾ ਨੇ ਉੱਥਾਂ ਜਿਹੜੀ ਕਾਨੂੰਨ ਸਾਜ਼ੀ ਸੀ ਨਾ ਜੀ ਰਬਾਬ ਸਾਹਿਬ, ਮੈਂ ਉਸ ਤੋਂ ਗੁਜ਼ਾਰਿਸ਼ ਕਰਾਂ ਕਿ ਹੁਣ ਜਿਹੜੀਆਂ ਆਈਨ ਦੇ ਵਿੱਚ ਤਰਾਮੀਮ ਕੀਤੀਆਂ ਗਈਆਂ ਨਾ 17ਵੀਂ 18ਵੀਂ 19ਵੀਂ ਤੇ 20ਵੀਂ 23ਵੀਂ ਉਹਨਾਂ ਦਾ ਮੇਰੇ ਕੋਲ ਤਾਂ ਕਈ ਫਾਇਦਾ ਨਹੀਂ ਕੀਤਾ। ਠੀਕ, ਦੇਖੋ ਅਸਾਂ ਨੁਮਾਇੰਦੇ ਮੁੰਤਖਬ ਕਰੇ ਨਾ ਇਹ ਵਾਸਤੇ ਕਿ ਉਹ ਪਾਕਿਸਤਾਨ ਦੇ ਬਾਰੇ ਸੋਚਣ, ਕਾਨੂੰਨ ਸਾਜ਼ੀ ਕਰਨ, ਨਾਲੀਆਂ ਬਣਾਉਣਾ ਜਾਂ ਸੜਕਾਂ ਬਣਾਉਣਾ, ਇਹ ਕੋਈ ਸਾਡੇ ਆਵਾਮੀ ਨੁਮਾਇੰਦਾ ਦਾ ਕੰਮ ਤਾਂ ਨਹੀਂ, ਇਹ ਤਾਂ ਬਲਦੀਅਤ ਦਾ ਕੰਮ ਹੈ। ਠੀਕ, ਮੈਂ ਤੁਹਾਨੂੰ ਗੁਜ਼ਾਰਿਸ਼ ਕਰ ਸਕਾਂ ਕਿ ਇਹ ਮਾਮਲੇ ਦੇ ਜਿਹੜਾ ਥੋੜ੍ਹੀ ਜਿਹੀ ਮਿਹਰਬਾਨੀ ਕਰੋ, ਤੁਸਾਂ ਲੋਕਾਂ ਦੀ ਸਾਨੂੰ ਜ਼ਰੂਰਤ ਹੈ, ਅਸਾਂ ਲੋਕ ਤੁਹਾਨੂੰ ਦੇ ਦਿੱਤੇ ਹੈ। ਤੁਸਾਂ ਜਿਹੜੇ ਸਾਡੇ ਅਕਾਦਰੀਨ ਹਨ ਜੀ, ਕੈਦਾਦ ਮੁਹੰਮਦ ਅਲੀ ਜਨਾਬ, ਅਲਾਮਾ ਇਕਬਾਲ, ਉਹਨਾਂ ਨੌਲੇਜ ਜਿਹੜਾ ਤਾਲੀਮ ਕੀਤੀ ਹੈ ਵੈਸਟ ਚੋਂ ਅਤੇ ਉਹਨੂੰ ਅੱਗੇ ਯੂਜ਼ ਕੀਤਾ ਇੱਥੇ ਬੜੇ ਸਰੀਰ ਦੇ ਵਿੱਚ। ਹੁਣ ਜਿਹੜੀ ਯੂਥ ਹੈ ਅਸਾਂ ਤੁਹਾਨੂੰ ਵੀ ਇਹ ਤਵੱਕੋ ਰੱਖਦੇ ਹਾਂ ਕਿ ਤੁਹਾਡੇ ਕੋਲ ਜਿਹੜਾ ਨੌਲੇਜ ਹੈ ਮਿਹਰਬਾਨੀ ਕਰੋ ਉਹਨੂੰ ਇਲਮ ਤੋਂ ਸਾਨੂੰ ਇਸਤਫਾਦਾ ਕਰਨ ਦਿਓ। ਅਸਾਂ ਚਲੋ ਸਾਡੀ ਜ਼ਿੰਦਗੀ ਜਿਵੇਂ ਕਿਵੇਂ ਗੁਜ਼ਰ ਗਈ ਹੈ। ਮਲਿਕ ਸਾਹਿਬ, ਅੱਜ ਰਬਾਬ ਮੈਂ ਜ਼ਰੂਰਤ ਹੈ। ਮਲਿਕ ਸਾਹਿਬ, ਅੱਜ ਰਬਾਬ ਮਹਿਤੀ ਦੀ ਸਾਲਗਿਰਾ ਵੀ ਹੈ, ਉਹਨੂੰ ਕੋ ਵਿਸ਼ ਵੀ ਕਰ ਦਿਓ ਨਾ। ਬਿਲਕੁਲ ਜਨਾਬ, ਮੈਂ ਤੁਹਾਨੂੰ ਸਾਡੇ ਦੀ ਮੁਬਾਰਕਬਾਦ ਪੇਸ਼ ਕਰੇ ਸਾਂ। ਅੱਲਾ ਪਾਕ ਹਰ ਆਉਣ ਵਾਲਾ ਸਾਲ ਤੁਹਾਡੀ ਜ਼ਿੰਦਗੀ ਦਾ ਖੂਬਸੂਰਤ ਤਰੀਕ ਸਾਲ ਬਣਾਵੇ। ਬਹੁਤ ਮਿਹਰਬਾਨੀ ਜੀ, ਥੈਂਕ ਯੂ ਮਲਿਕ ਸਾਹਿਬ, ਬਹੁਤ ਸ਼ੁਕਰੀਆ, ਥੈਂਕ ਯੂ ਵੈਰੀ ਮੱਚ। ਅੱਛਾ, ਬੜਾ ਖੂਬਸੂਰਤ ਸਵਾਲ, ਮੇਰੇ ਕੋਲ ਅਲਫਾਜ਼ ਕੋਈ ਨਹੀਂ, ਮੈਂ ਬਹੁਤ ਸਪੀਚਲੈਸ ਹਾਂ। ਉਹਨਾਂ ਦੇ ਬੜੀ ਮਿਹਰਬਾਨੀ ਜਿਹੜੀ ਹੈ, ਉਹਨਾਂ ਦੇ ਸ਼ਫਕਤ ਭਰੇ ਅਲਫਾਜ਼ ਹਨ, ਤੇ ਇਨਸ਼ਾਅੱਲਾ ਮੇਰੇ ਕੋ ਵੀ ਉਮੀਦ ਹੈ ਕਿ ਹਰ ਕੋਈ ਜੇ ਆਪਣਾ ਆਪਣਾ ਪਰਸਪੈਕਟਿਵ ਠੀਕ ਰੱਖੇ, ਆਪਣਾ ਆਪਣਾ ਰੋਲ ਪਲੇ ਕਰੇ, ਤੇ ਕੋਈ ਵੱਡੀ ਗੱਲ ਕਹਿ ਨਹੀਂ ਕਿ ਸਾਡਾ ਮੁਲਕ ਜਿਹੜਾ ਹੈ ਉਹ ਵੀ ਤਰੱਕੀ ਯਾਫਤਾ ਮੁਲਕ। ਡੈਸਟੀਨੇਸ਼ਨਸ ਬਹੁਤ ਕਰੀਬ ਹੈ, ਲੇਕਿਨ ਸਿਰਫ ਉਹ ਹੀ ਕੰਮ ਹੈ ਕਿ ਸਿਰਫ ਸਭ ਕੋਈ ਖਾਸ ਇੱਕ ਪੈਸ਼ਨ ਔਰ ਜਜ਼ਬੇ ਦੀ ਜ਼ਰੂਰਤ ਹੈ, ਜਿਹੜਾ ਕੋਈ ਵੀ ਕਹਿਵੇ ਲਈ ਵੀ ਜਾਗ ਪੋ ਸਕੇ। ਤਾਂ ਛੋਟੀ ਜਿਹੀ ਬ੍ਰੇਕ ਖਿੰਸੂ ਪਲ ਆਸੂ, ਛੋਟੀ ਜਿਹੀ ਬ੍ਰੇਕ ਖਿੰਨੇ ਜਨਾਬ, ਸਾਰੇ ਨਾਲ ਰਸੋ। ਜੀ ਵੈਲਕਮ ਬੈਕ ਜੀ ਆਇਆਂ ਨੂੰ, ਖੈਰ ਸਲਾਹ ਸਾਂ ਵਾਪਸ ਆ ਗਏ ਸੇ, ਔਰ ਜਨਾਬ ਰਬਾਬ ਮਹਿੰਦੀ ਰਿਜ਼ਵੀ ਮੇਰੇ ਜਨਾਬ ਸਾਰੇ ਨਾਲ ਮੌਜੂਦ ਹਨ, ਉਹਨਾਂ ਨਾਲ ਸਾਰੀ ਗੱਲ ਮਾਰ ਥੀਂਦੀ ਪਈ ਹੈ। ਅੱਛਾ, ਅਸੀਂ ਗੱਲ ਕਹਿੰਦੇ ਪਿਆ ਸੀ ਕਿ 75% ਯੂਥ ਔਰ 25% ਤੁਸੀਂ ਉਹ ਤੁਸੀਂ ਸਟੈਟਿਸਟਿਕ ਪੁੱਛਣ ਦੀ ਕੋਸ਼ਿਸ਼ ਕੀਤੀ, ਅਸੀਂ ਤਾਂ ਕੋ 75% ਸ਼ਾਮਿਲ ਕਰੇ ਦੇ ਪਏ, ਅਸੀਂ ਆਪਣੇ ਆਪ ਕੋ 25% ਹੀ ਜਾਗ। ਅੱਛਾ, ਨਹੀਂ ਨਹੀਂ, ਤੁਸੀਂ ਵੀ 75% ਵਿੱਚ ਹੀ ਹੋਵੇ, ਅੱਲਾ ਮੇਰੇ ਬਰਾ ਕੋ ਨਜ਼ਰ ਨਾਲ ਆਵੇ ਤੇ ਬਿਲਕੁਲ ਨਹੀਂ, ਅੱਲਾ ਖੁਸ਼ ਰੱਖੇ ਤੁਹਾਨੂੰ। ਅੱਛਾ, ਅਸੀਂ ਗੱਲ ਕਰਦੇ ਪਿਆ ਸੀ ਕਿ ਇੱਥੇ ਜਿਹੜੀ ਸਾਡੀ ਖਾਸ ਤਰ੍ਹਾਂ ਦੀ ਯੂਥ ਕੋ ਇੱਕ ਮੋਟੀਵੇਸ਼ਨ ਦੀ ਜ਼ਰੂਰਤ ਹੈ ਜੀ, ਔਰ ਖਾਸ ਤਰ੍ਹਾਂ ਦੀ ਕਿਰਦਾਰ ਸਾਜ਼ੀ ਦੀ ਜ਼ਰੂਰਤ ਹੈ, ਜਿਵੇਂ ਵਿੱਚ ਬੜੀ ਖੂਬਸੂਰਤ ਗੱਲ ਕੀਤੀ ਕਿ ਅਸਾਂ ਡਰੈਸ ਜਿਹੜਾ ਸਾਡਾ ਜਿਹੜਾ ਹੈ ਉਹ ਹੈ ਉਹਨੂੰ ਦਾ ਤੇ ਸੁਚੇ ਦੇ ਅਸਾਂ ਕਿਸੇ ਹੋਰ ਅੰਦਾਜ਼ ਨਾਲ, ਹਾਲਾਂਕਿ ਸੋਚਣਾ ਉਹ ਚਾਹੀਦਾ ਅਤੇ ਪਾਉਣਾ ਇਹ ਚਾਹੀਦਾ, ਲੇਕਿਨ ਇਹ ਇੱਥੇ ਇਹ ਜਿਹੜੀ ਜਿਹੜਾ ਸਾਡੇ ਅੰਦਰ ਜਿਹੜੀ ਖਾਸ ਤਰ੍ਹਾਂ ਦੇ ਡਿਫਰੈਂਸ ਜਿਹੜਾ ਆਏ ਸਾਡੇ ਯੂਥ ਦੇ ਅੰਦਰ, ਇਹਨੇ ਕਿਤੇ ਵਿਗਾੜ ਪੈਦਾ ਕੀਤਾ। ਜਨਰੇਸ਼ਨ ਗੈਪ ਤਾਂ ਨਹੀਂ ਇਸ ਕੋਲ ਅਸਾਂ ਆਖ ਸਕਦੇ, ਜਨਰੇਸ਼ਨ ਗੈਪ ਤਾਂ ਡਿਫਰੈਂਸ ਹੈ, ਲੇਕਿਨ ਇਹ ਕਿਆ ਵਿਗਾੜ ਹੈ ਤੁਸੀਂ ਕੋ ਕਿਵੇਂ ਦੇਖਦੇ ਹੋ? ਉਹ ਗੱਲ ਹੈ ਸਿਰਫ ਫੈਸ਼ਨ ਜ਼ਿਆਦਾ ਠੀਕ ਹੈ ਅਸਾਂ, ਸਲੀਮ ਭਾਈ ਇਹ ਗੱਲ ਹੈ ਨਾ ਕਿ ਜਿਵੇਂ ਦੇ ਮੇਰੇ ਮਟੀਰੀਅਲਿਸਟਿਕ ਚੀਜ਼ਾਂ ਨੂੰ ਪ੍ਰਮੋਟ ਕੀਤਾ ਹੋਏ ਸੀ, ਅਤੇ ਸਭ ਤੋਂ ਜ਼ਿਆਦਾ ਆਸਾਨ ਹੈ ਖੁਆਬ ਅਤੇ ਯੂਜ਼ਲੈਸਨੈਸ, ਉਹ ਆਦੇ ਨਾ ਕਿ ਐਮਟੀ ਬ੍ਰੇਨ ਇਜ਼ ਦ ਡੇਵਲਸ ਵਰਕਸ਼ਾਪ ਵਾਲੀ ਗੱਲ, ਕਿ ਬਿਜ਼ੀ ਰਹਿਣ ਦੀ ਤਰਵੀਜ਼ ਜਿਹੜਾ ਹੈ ਉਹ ਸ਼ੁਰੂ ਤੋਂ ਹੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦੇਵਾਂ ਕਿ ਜਿਵੇਂ ਲਈ ਤੁਸੀਂ ਵਾਲਦਾ ਦਾ ਆਖ ਆਈ, ਅਤੇ ਵਾਲਦ ਨੇ ਵੀ ਜਿਹੜੀ ਬੜੀ ਕੰਟਰੀਬਿਊਸ਼ਨ, ਲੇਕਿਨ ਮੇਰੀ ਵਾਲਦਾ ਦਾ ਇੱਕ ਜਿਹੜਾ ਹੈ
ਉਹ ਬਾਹਰ ਨਾ ਦਿੰਦੇ ਹਨ ਠੀਕ ਜੇ ਅਨਮਾਰੀ ਠੀਕ ਵੀ ਹੁੰਦੀ ਹੈ ਨਾ ਕਮਰੇ ਦੇ ਵਿੱਚ ਉਹ ਅਨਮਾਰੀ ਸੱਟ ਕੇ ਇਹ ਹਿੰਕੂ ਠੀਕ ਚੱਲ ਠੀਕ ਅਤੇ ਉਹ ਜਿਹੜਾ ਇਹ ਬਿਜ਼ੀ ਰੱਖਣਾ ਯੂਥ ਕੋ ਇੱਕ ਤਾਂ ਇਹ ਬਹੁ ਫੈਕਟਰ ਹੈ ਅਤੇ ਦੂਜਾ ਮਟੀਰੀਅਲਿਸਟਿਕ ਗੱਲ ਕਿਉਂ ਤਾਂ ਉਹ ਤੁਹਾਡੇ ਵਾਲੀ ਜਿਹੜੀ ਗੱਲ ਹੈ ਤੁਸੀਂ ਬਹੁਤ ਇੰਪੋਰਟੈਂਟ ਪੁਆਇੰਟ ਰੇਜ਼ ਕੀਤਾ ਹੈ ਓਪਰਚੁਨਿਟੀਜ਼ ਵਾਲਾ ਕਿ ਜੇ ਤੁਸੀਂ ਫੋਰ ਐਗਜ਼ਾਮਪਲ ਹੁਣ ਵੀ ਵੇਲੇ ਮੈਂ ਵਕੀਲ ਹਾਂ ਠੀਕ ਵਕਾਲਤ ਜਿਹੜੀ ਹੈ ਉਹ ਯੂਕੇ ਦੇ ਵਿੱਚ ਹਾਈਲੀ ਪੇਡ ਪ੍ਰੋਫੈਸ਼ਨ ਹੈ ਠੀਕ ਅਤੇ ਜੇ ਤੁਸੀਂ ਇੱਥਾਂ ਵਕੀਲ ਬਣ ਸੋ ਜਿਹੜਾ ਇੱਥਾਂ ਡਿਸਪੈਰਿਟੀ ਹੈ ਇਕਨੋਮਿਕ ਡਿਸਪੈਰਿਟੀ ਅਤੇ ਇੱਥਾਂ ਜਿਹੜਾ ਹੈ ਵਕੀਲ ਵਾਸਤੇ ਕਿਆ ਓਪਰਚੁਨਿਟੀਜ਼ ਹਨ ਜਿਹੜੇ ਫਰਮਸ ਦੇ ਮਾਲਿਕ ਹਨ ਉਹ ਤਾਂ ਕਰੋੜਾਂ ਦੇ ਵਿੱਚ ਹਰ ਦੋ ਮਹੀਨਿਆਂ ਦੇ ਬਾਅਦ ਉਹਨਾਂ ਦੇ ਬੈਰੂਨ ਮੁਲਕ ਦੌਰੇ ਵੀ ਲੱਗ ਪੈਂਦੇ ਨੇ ਅਤੇ ਜਿਹੜਾ ਉਹਨਾਂ ਦਾ ਸਟਾਫ ਹੈ ਉਹ ਭੁੱਖਾ ਪਿਆ ਮਰਦਾ ਹੈ ਕਈ ਵਕੀਲ ਹਨ ਜਿਹੜੇ ਉਹ ਪ੍ਰੋਫੈਸ਼ਨ ਹੀ ਛੋੜ ਕੇ ਵਹਿੰਦੇ ਪਏ ਮੈਂ ਆਪਣੇ ਪ੍ਰੋਫੈਸ਼ਨ ਦੀ ਗੱਲ ਕਰੀ ਸਾਂ ਅਤੇ ਉਹ ਜਿਹੜੀ ਡਿਸਪੈਰਿਟੀ ਹੈ ਜਿਵੇਂ ਦੇ ਯੂਥ ਕੋ ਓਪਰਚੁਨਿਟੀਜ਼ ਕਿਆ ਨਾ ਮਿਲ ਸਨ ਅਤੇ ਉਹ ਜਿਹੜਾ ਵਕਤ ਜਿਵੇਂ ਨੇ ਮੈਂ ਅਰਜ਼ ਕੀਤਾ ਕਿ ਘਰ ਦੀ ਵੀ ਤਬੀਅਤ ਅਤੇ ਜਿਹੜੇ ਸਿਸਟਮਸ ਜਿਵੇਂ ਦੇ ਤੱਕ ਇਨ ਪਲੇਸ ਨਾ ਹੋ ਸਨ ਅਤੇ ਹੁਣ ਮੈਂ ਗੁਜ਼ਾਰਿਸ਼ ਮੇਰੀ ਇਹ ਹੋ ਸੀ ਕਿ ਜਿਵੇਂ ਦੇ ਮੈਰਿਟ ਦੀ ਵੀ ਮੈਰਿਟ ਦੀ ਵੀ ਪਹਿਚਾਣ ਹੋਣਾ ਬਹੁਤ ਜ਼ਰੂਰੀ ਹੈ ਮੇਰਾ ਆਪਣਾ ਜਿਹੜਾ ਹੈ ਮੈਂ ਜਿਵੇਂ ਦੇ ਇੱਥਾਂ ਕੰਮ ਕਰੇਂਦੀ ਹਾਂ ਅਤੇ ਮੈਂ ਆਪ ਵੀ ਜਿਹੜਾ ਹੈ ਥੋੜ੍ਹਾ ਜਿਹਾ ਮੇਰੇ ਕੋਲ ਅਨਫੋਰਚੁਨੇਟਲੀ ਜਿੱਥਾਂ ਮੇਰੇ ਕੋਲ ਇਨਕਰੇਜ ਮਿਲਦੀ ਹੈ ਹੁਣ ਮੈਂ ਆਪ ਜਿਹੜੀ ਹੈ ਉਹ ਸਿਸਟਮ ਦਾ ਉਹ ਦਾਅਵੇ ਦੇਖੇ ਕਿ ਮੈਰਿਟ ਦਾ ਹੁਣ ਦੇਖੋ ਜਿਵੇਂ ਦੇ ਬੈਰੂਨ ਮੁਲਕ ਵਿੱਚ ਮੈਂ ਹਾਂ ਮੇਰੇ ਸਿਰ ਦੇ ਉੱਤੇ ਹਿਜਾਬ ਵੀ ਹੈ ਠੀਕ ਅਤੇ ਉਹਨਾਂ ਨੇ ਮੇਰੇ ਕੋਲ ਸਿਆਸਤ ਵਿੱਚ ਆਵਣ ਦੀ ਵੀ ਦਾਅਵਤ ਦਿੱਤੀ ਅਤੇ ਬਰਤਾਨੀਆ ਦੀ ਪਾਰਲੀਮੈਂਟ ਦੇ ਵਿੱਚ ਮੇਰੀ ਉੱਥਾਂ ਕੋਈ ਸਿਫਾਰਿਸ਼ ਕਹਿਣਾ ਹੈ ਸਿਰਫ ਨੌਲੇਜ ਦੇ ਬੇਸ 'ਤੇ ਸਿਰਫ ਹੀ ਬੇਸ 'ਤੇ ਕਿ ਮੇਰੇ ਕੋਲ ਗਾਲ ਕਰਨੀ ਆਉਂਦੀ ਹੈ ਥੋੜ੍ਹੇ ਜਿਹੀ ਇਲਮ ਉਹ ਗਾਲ ਹੈ ਕਿ ਸਾਡੇ ਕੋਲ ਅਸਾਂ ਕਰਦਾ ਹੀ ਬਿਲਡਿੰਗਾਂ ਉੱਤੇ ਕਾਰਾਂ ਉੱਤੇ ਨਾਜ਼ ਕਹਿ ਨਹੀਂ ਕੀਤਾ ਅਤੇ ਉਹਨਾਂ ਦੀ ਤੁਸੀਂ ਇਨਕਰੇਜਮੈਂਟ ਇਹ ਦੇਖੋ ਸਲੀਮ ਭਾਈ ਕਿ ਉੱਥਾਂ ਦੀ ਪਾਰਲੀਮੈਂਟ ਦੇ ਵਿੱਚ ਹੁਣ ਪੰਜਵਾਂ ਸਾਲ ਹੈ ਕਿ ਅਸਾਂ ਬਾਕਾਇਦਗੀ ਦੇ ਨਾਲ ਇੰਟਰਫੇਥ ਇੰਟਰਾਫੇਥ ਦੇ ਇਹ ਬੈਰਨਸ ਫਾਰਸੀ ਦੀ ਲਾਰਡ ਅਹਿਮਦ ਦੀ ਮੁਸਲਮਾਨ ਪਾਰਲੀਮੈਂਟੇਰੀਅਨਸ ਜਿਹੜੇ ਹਨ ਇਹਨਾਂ ਦੀ ਬੜੀ ਸ਼ਫਕਤ ਹੈ ਗੈਰ ਮੁਸਲਮਾਨ ਪਾਰਲੀਮੈਂਟੇਰੀਅਨਸ ਦੀ ਵੀ ਉਹ ਸ਼ਫਕਤ ਹੈ ਕਿ ਅਸਾਂ ਜਿਹੜੇ ਹਨ ਉੱਥਾਂ ਕੱਲਾ ਸਿਰ ਹੈ ਨਾ ਹੁਣ ਦੇ ਬਾਵਜੂਦ ਉੱਥਾਂ ਤਰੱਕੀ ਪਏ ਕਰਦੇ ਸੇ ਅਤੇ ਉਹ ਖੁੱਲ੍ਹੇ ਆਮ ਜਿਹੜਾ ਹਨ ਸਾਕੂ ਇਨਕਰੇਜ ਕਰਦੇ ਹਨ ਉੱਥਾਂ ਓਪਰਚੁਨਿਟੀਜ਼ ਬਹੁ ਹਨ ਸਾਡੇ ਵਾਸਤੇ ਬਿਲਕੁਲ ਠੀਕ ਹੈ ਅੱਛਾ ਇੱਕ ਪਿਆ ਸਵਾਲ ਮੈਂ ਜ਼ਰੂਰ ਪੁੱਛਾਂਗੇ ਹੁਣ ਇਹ ਪੂਰੀ ਦੁਨੀਆਂ ਦੇ ਵਿੱਚ ਪਾਕਿਸਤਾਨ ਦੀ ਇੱਕ ਆਪਣੇ ਜਿਹੜੀ ਇਮੇਜ ਹੈ ਪਾਕਿਸਤਾਨ ਦੇ ਲੋਕਾਂ ਦਾ ਜਿਹੜੀ ਇਮੇਜ ਹੈ ਗ੍ਰੀਨ ਜਿਹੜੇ ਸਾਡੇ ਪਾਸਪੋਰਟ ਦੇ ਤਾਈ ਮਤਲਬ ਉਹਦਾ ਤਾਂ ਨਹੀਂ ਇਸ ਨਹੀਂ ਆਖ ਸਕਦੇ ਮੁਲਕ ਤੋਂ ਅਸੀਂ ਅਸਾਂ ਆਪਣੀ ਜ਼ਾਤ ਦੀ ਗੱਲ ਕਰੋ ਬਹਿਸੀਅਤ ਕੌਮ ਦੀ ਅਸਾਂ ਗੱਲ ਕਰੋ ਕਿ ਉਹ ਪਾਸਪੋਰਟ ਕੋਲ ਦੇਖਣ ਤੋਂ ਬਾਅਦ ਸਾਈਡ 'ਤੇ ਕਰ ਦਿੱਤੇ ਤੁਸਾਂ ਤਾਂ ਜੀ ਬਿਲਕੁਲ ਇਹ ਕਿਆ ਹੈ ਇਹ ਕਿਵੇਂ ਤੁਸੀਂ ਇਹ ਕੋਈ ਤੁਸੀਂ ਕਿਵੇਂ ਦੇ ਦੇਵੇ ਇਹ ਕਿੱਥੋਂ ਇਹ ਖਰਾਬੀ ਇਹ ਪੈਦਾ ਥਈ ਹੈ ਕਿਆ ਬਹੁਤ ਸਿੰਪਲ ਜੀ ਗੱਲ ਹੈ ਜੇ ਮੈਂ ਉਹ ਆ ਗੱਲ ਦੇ ਕੇ ਇਨਫੋਰਮਲ ਪ੍ਰੋਗਰਾਮ ਹੈ ਤਾਂ ਮੈਂ ਆਪਣੀ ਦਿਲ ਦੀ ਜਿਹੜੀ ਉਹ ਤੇ ਆਪਣੇ ਮੇਰਾ ਖਿੱਤੇ ਦਾ ਹੈ ਤਾਂ ਮੈਂ ਆਪਣੀ ਦਿਲ ਦੀ ਗੱਲ ਕਰੇ ਸਾਂ ਜੀ ਜੀਵਨ ਨੇ ਅਸਾਂ ਆਪ ਮਕਸਦ ਭੁੱਲ ਗਏ ਸੀ ਪਾਕਿਸਤਾਨ ਦਾ ਠੀਕ ਪਾਕਿਸਤਾਨ ਕੀ ਵਾਸਤੇ ਬਣਿਆ ਹੈ ਪਾਕਿਸਤਾਨ ਮਾਈਨੋਰਿਟੀਜ਼ ਦੇ ਵਾਸਤੇ ਬਣਿਆ ਹੈ ਪਾਕਿਸਤਾਨ ਇਨਸਾਫ ਦੀ ਆਵਾਜ਼ ਹੈ ਠੀਕ ਪਾਕਿਸਤਾਨ ਹੈ ਕਿ ਜ਼ੁਲਮ ਨਾ ਕੀਤਾ ਵਨੇ ਠੀਕ ਹਰ ਇੱਕ ਕੋ ਹੱਕ ਹੋਵੇ ਕਿ ਉਹ ਆਪਣੀ ਆਪਣੀ ਇਬਾਦਤ ਕਰੇ ਠੀਕ ਇਹ ਮਕਸਦ ਹੈ ਨਾ ਬਿਲਕੁਲ ਕਿ ਬ੍ਰਾਹਮਣ ਜਿਹੜਾ ਸਲੂਕ ਕਰਦਾ ਹੈ ਮੁਸਲਮਾਨਾਂ ਦੇ ਨਾਲ ਠੀਕ ਅਸਾਂ ਜਿਹੜਾ ਹੀ ਵੇਲੇ ਸਲੂਕ ਕਰਦੇ ਪਏ ਸੀ ਗੈਰ ਮੁਸਲਮਾਨਾਂ ਦੇ ਨਾਲ ਉਹ ਵੀ ਜਿਹੜਾ ਹੈ ਸਾਕੂ ਤਵੱਜੋ ਰੇਮਰੀ ਪੋਸੀ ਕਿ ਉਹ ਕੀ ਹੱਦ ਤੱਕ ਸਹੀ ਹੈ ਬਟ ਇਹ ਆ ਗੱਲ ਹੈ ਕਿ ਸਾਡਾ ਜਿਹੜਾ ਹੈ ਲਾ ਇਲਾਹਾ ਇਲੱਲਾ ਮੁਹੰਮਦ ਰਸੂਲਲਾ ਦਾ ਮੈਸੇਜ ਸਿਰਫ ਕਲਮਾ ਪੜ੍ਹਨ ਦੀ ਹੱਕ ਤਾਂ ਨਹੀਂ ਜਿਹੜਾ ਦੀਨ ਦੀ ਐਸੈਂਸ ਹੈ ਜਿਹੜੀ ਹਿਊਮੈਨਿਟੀ ਦਾ ਫੈਕਟਰਸ ਹਨ ਹੂੰ ਦੇ ਨਾਲ ਅਤੇ ਰੂਆ ਜਿਹੜਾ ਹੈ ਅਸਾਂ ਜਿਹੜੀ ਕੌਮ ਆਪਣੇ ਮੁਸਤਨਾਵਾਂ ਕੋ ਭੁੱਲ ਬਣੇ ਉਹ ਕੌਮ ਕਢਾਈ ਤਰੱਕੀ ਦੀ ਹੈ ਬਿਲਕੁਲ ਠੀਕ ਹੈ ਇਹ ਗੱਲ ਕੰਟੀਨਿਊ ਕਰੀ ਸੀ ਕਾਲਰ ਹਨ ਸਰ ਨਾਲ ਕਾਲ ਕਰਨੇ ਜੀ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਸਲੇ ਮੈਂ ਮੀਆਂ ਸ਼ਕੀਲ ਦਾ ਹਾਲ ਹੈ ਨਾ ਸਹੀ ਹੈਟ ਵਗੈਣੀ ਮੁਜ਼ਫਰਗੜ ਤੋਂ ਜੀ ਕੀ ਹਾਲ ਹੈ ਮੀਆਂ ਸਾਹਿਬ ਖੈਰੀਅਤ ਨਾਲ ਹੈ ਠੀਕ ਹੈ ਵਸਾਈ ਤੁਸਾਂ ਅਲਹਮਦੁਲਿਲਾ ਸਹੀ ਜਨਾਬ ਠੀਕ ਹਨ ਖੈਰੀਅਤ ਨਾਲ ਹਨ ਕਰਮ ਅੱਲਾ ਪਾਕ ਦਾ ਖੈਰ ਇਸਲਾਮਾਬਾਦ ਦੇ ਵਿੱਚ ਨੁਕਤਾ ਇੰਜਮਾਤ ਨੂੰ ਘਟ ਗਏ ਟੈਂਪਰੇਚਰ ਜਿਹੜਾ ਇਤਨਾ ਵੱਡਾ ਦੂਸਰਾ ਦੇ ਕੋਟ ਪਾਦੀ ਪਾਦੀ ਵਰਨ ਜਨਾਬ ਸ਼ਾਮ ਥਿੰਦੀ ਹੈ ਤਵਲ ਖੁਨਕੀ ਥੀ ਵੈਂਦੀ ਮੌਸਮ ਵਿੱਚ ਦੀ ਕੋ ਤਾਂ ਗਰਮੀ ਹੁੰਦੀ ਮੀਆਂ ਸਾਹਿਬ ਵੀ ਆ ਤਬਿਆ ਸੇ ਠੀਕ ਹੈ ਸਹੀ ਖੈਰੀਅਤ ਨਾਲ ਹੈ ਕਰਮ ਅੱਲਾ ਪਾਕ ਦਾ ਕਰਮ ਬੜਾ ਸੋਹਣਾ ਪ੍ਰੋਗਰਾਮ ਹੈ ਸਹੀ ਮਾਸ਼ਾਅੱਲਾ ਰੁਬਾਬ ਸਾਹਿਬ ਆਏ ਬੈਠਣ ਰੁਬਾਬ ਵੀ ਬੜਾ ਚੰਗਾ ਨਹੀਂ ਕਰਨਾ ਪੈਣ ਤੇ ਮੈਂ ਇਹਨਾਂ ਕੋ ਸਲਾਮ ਵੀ ਪੇਸ਼ ਕਰੇ ਸਾਂ ਆਪਣੇ ਸਰੈਕੀ ਵਸੋਂ ਦੀ ਤਰਫੋਂ ਤੇ ਇਹ ਰਿਕੁਐਸਟ ਵੀ ਕਰੇ ਸਾਂ ਇਹਨਾਂ ਕੋ ਕਿ ਇਹ ਥੋੜ੍ਹਾ ਜਿਹਾ ਜਿਹੜੀ ਅਵੇਅਰਨੈਸ ਹੈ ਸਾਡੇ ਜਨੂਬੀ ਪੰਜਾਬ ਵਾਲੇ ਪਾਸੇ ਨਾਲ ਇੱਕ ਵਧਾਵਣ ਕਿਉਂਕਿ ਤੁਸਾਂ ਜੇ ਖਵਾਤੀਨ ਦੇ ਨਾਲ ਵੀ ਤੁਸਾਂ ਜੇ ਬੀਬੀ ਦੇ ਨਾਲ ਵੀ ਸਾਡਾ ਇਹ ਮੁਆਸ਼ਰਾ ਜਿਹੜਾ ਹੈ ਉਹ ਪ੍ਰਵਾਨ ਚੜਦੇ ਤੁਸਾਂ ਜੇ ਲੋਕ ਅਗਰ ਅਵੇਅਰਨੈਸ ਦੇਸਨ ਤੇ ਮਤਲਬ ਹੈ ਜਿਹੜੇ ਸਾਡੇ ਇਲਾਕੇ ਨੇ ਜਿਹੜੇ ਖਵਾਤੀਨ ਹਨ ਜਿਹੜੇ ਮਤਲਬ ਬਾਹਰੋਂ ਨਹੀਂ ਨਿਕਲਣਾ ਚਾਹੁੰਦੇ ਜਾਂ ਨੌਕਰੀਆਂ ਨਹੀਂ ਕਰਨਾ ਚਾਹੁੰਦੇ ਜਾਂ ਅੱਗੋਂ ਤੇ ਪੜ੍ਹਨ ਨਹੀਂ ਚਾਹੁੰਦਾ
उन्हें लोगों के तुसा जहां लोगों ही ब्रीफ करने थोड़ी ब्रीफिंग के उत्ते ही वह अगुते हो सन वाला हुनाए की तरक्की हुनाए की पढ़ाई नाल सारी सराकी वसों की तरक्की व्यवस्था है। मुबारकबाद पेश कर असा जोग संजोग के सोने प्रोग्राम के उत्ते मेरी फरमाइश यही सही मैं आख्या जोग संजोग सारा सकाफती प्रोग्राम है पिछो घड़ा में रखो कोई दिले रखो कोई सब एक्चुअल सकाफा के जरिए सब उही जोग संजोग के थैंक यू वेरी मच बहुत मेहरबानी मियां मियां बहुत इंपॉर्टेंट पॉइंट्स इन आवर डिस्कशन कीते औरतां दे क्या गल कर सोई हवाले नाल मियां मियां शकील साहब नहीं मेरे भरा ने बहुत इंपॉर्टेंट पॉइंट रेज कीते तुसा जत तुसा ना सो अगते 90 सो तो वल सारी एनी खवतीन घर च बा के बेचारियां बेजारो मददगार समझ गिनो या उनो कोल कोई रास्ता कोनी कोई समद को ताई उन कोनी ओ क्या करे से नहीं अगे ते देखो हुआ गाल सलीम भाई के अपनी जड़ी कंट्रीब्यूशन है ओ ते असा परफॉर्म करें दे पे से ठीक ते औरतां दा जड़ा है देखो अपने कैरेक्टर दी गाल है जी वेले लेकिन बाबल में एक सवाल जरूर थे मैं करे सा कि जे मेरे तुसा तोडे जी शख्सियत चाहे खूबसूरत सोच रखना ली एक खातून पाकिस्तान तो बाहर वन के बात सी सी तवल ए सोच दा प्रचार इथं के में थी सी नहीं पर हर आदमी अगर यूं सोचे कि जी अच्छा बेस्ट मेरी वे ऑफ उतर लाइफ है एक स्टाइल जड़ा अच्छा जिंदगी दोते अच्छी गुजरदी है कोई ना कोई ना मेरा एक कोई ना ही गुजारिश यह है कि जी वेले मैं अपनी तालीम मुकम्मल कीती है हूँ मेरी उम्र 20 साल तो मैं वापस आई हाँ पाकिस्तान दे विच मैं उत्थां शादी करके गई हाँ अच्छा मेरी शादी उत्थां थी अच्छा। मैं उत्थां बाय चॉइस मतलब तुसा अच्छा। शादी को चॉइस आख सकदे लेकिन अच्छा। मैं कंट्री कोई नहीं चूज कीती मैं स्पाउस जड़े हैं वो मेरी अरेंज मैरिज है ठीक तो आई हैव गॉन देयर अपॉन मैरिज जी वो जड़ा है बिल्कुल मैं आधी हाँ कि अपने वतन की जड़ी मेरा जड़ा है वह जरा तो फंक्शन प्रोग्राम के इब्तदा भी आख्या मेरे को मुल्तान की जी अपने सरायकी खिते की दी मिट्टी है उनकी खुशबू ही जड़ी है वह भी मेरे वास्ते थे अब मैं अपने आप को बिल्कुल अपना वास्ते मैं एजाज समझती हाँ कि अपने लोगों के अदा मेरा मेरी जिंदगी सब तो खूबसूरत तरीन दिल जरा जिदी दी रूट सिथा होवन उ बाहर जड़ा है फलना फूलना जड़ा है बहुत मुश्किल होता है लेकिन वो इं गाल है कि जिथा भी तुसा होवो बगैर पेसिमिज्म दे अपनी अपनी जगह कॉन्ट्रीब्यूट करो मैं अपने आप ही वेले जड़ा मेरा रोल है असा बाइंडिंग फैक्टर्स इसे इतना भी जड़े ह्यूमन राइट्स के इशूज जड़े हैं उत्थां भी जड़े ह्यूमन राइट्स के इशूज हैं उत्थां के लोगों को जी इतों की शिकायत हैं या इतों के लोगों को जो उतों की शिकायत हैं असा जड़े हैं देखो जो बैरून मुल्क पाकिस्तानी हैं वो ही वेले एक जड़ा फर्द है उन्हों की जड़ी हुबुल वतनी है उनके शक नहीं किता बन सकता तो वह एक जरा फर्द है वह एम्बैसडर है पाकिस्तान का एक फर्द जड़ा है तो मैं इं भी अर्ज करे सा कि जे हुना को अपना रोल परफॉर्म करने की इजाजत दी वे तो कशकोल बन वैसी ओ तो है कि जी मेले सैडली ये अच्छे मेले कर उन्हों को अपनी रास्ते ते छोड़ देते वैसे कि तू अपनी मंजिल आप ही तयन करने तो वल शायद कि थे अपने अपनी जी सारी जरूरत हैं या सारी अपनी नीड्स हैं अस उन्हों को ही फिल फिल करने कुछ प्रेस पर बाप पता ही नहीं चला कि प्रोग्राम दवेला मुख्य रियली ओके जी प्रोग्राम दवेला मुख्य लेकिन ये जरूर अस पर करे मैसेज गिनसू सराकी वसेब दी खातून या पाकिस्तान दी औरत जड़ी है क्या मैसेज क्या दे सो उन्होंने कितने सारी कितने कोई गाल कोई प्लीज जी बहुत ब्रीफली मैं यह आखसा कि अपनी जड़ी आइडेंटिटी है हूँ को लूज ना करो सिस्टर सिटीज हैं रोम ते मुल्तान ठीक 5000 साल पुरानी दोनों की जड़ी है तारीख है लेकिन बाय कंपैरिजन मैं यह चाहसा कि मेरी जड़ियाँ भेड़ियाँ हैं वो सामने आवन अपने सिरा उत्ते परदे रख के ते जड़े हैं वो माशरे विच कॉन्ट्रीब्यूट करन जिवे तारीख है हुंदे विच मैं इया जड़ा मेरा ख्वाब है वो है ये है कि जरा सारा सराइकी खिता है जरा सारा मुल्तान है हुंदी जड़ी तरक्की है और रोम तो भी ज़्यादा होवे सिर्फ ये ना कि साड़ियाँ जड़ी हैं मेसोपोटामिया वाली नालियाँ होवन या साड़े जड़े हैं बाकी सारा निज़ाम ज़िंदगी हूँ तरह होवे बल्कि ये कि तरक्की याफ्ता मुल्कां दे दिस्त विच भी सारा जड़ा है ओ शामिल थी और सराइकी सूबे दे वाले क्या सराइकी सूबा जड़ा है बनना चाहिए बिल्कुल बनना चाहिए जी बिल्कुल बनना चाहिए क्योंकि हिंदे विच इया गाल है कि सराइकी सूबा जड़ा है देखो स्टैटिस्टिकली भी जड़ा है इतने ज्यादा पुलिस को एक पंजाब विच बैठा है आईजी जड़ा है उन्दे तो बहु वजूहात हैं कि
ਦਰਅਸਲ ਵਿੱਚ ਕਾਫੀ ਹੁੰਦੇ ਵਿੱਚ ਡਿਸਕ੍ਰਿਮੀਨੇਸ਼ਨ ਦੇ ਵੀ ਫੈਕਟਰਸ ਹਨ, ਅੱਠ ਅੱਠ ਇਦਾਰਿਆਂ ਵਾਲੀ ਯੂਨੀਵਰਸਿਟੀਜ਼ ਇਨ ਮੁਲਤਾਨ ਦੇ ਵਿੱਚ, ਤੇ ਕਾਫੀ ਡਿਪਰੇਵੇਸ਼ਨ ਹੁੰਦੀ ਗਈ ਹੈ। ਮੇਰਾ ਖਿਆਲ ਹੈ ਜ਼ਰੂਰ ਮੇਰਾ ਤਾਂ ਇਹ ਖਵਾਬ ਹੋ ਸੀ ਕਿ ਅਗਲੀ ਦਫ਼ਾ ਜੀ ਮੇਲੇ ਮੈਂ ਆਵਾਂ ਤੇ ਇਨਸ਼ਾਅੱਲਾ ਆਪਣੇ ਸੂਬੇ ਦੇ ਵਿੱਚ ਆਵਾਂ। ਬਹੁਤ ਸ਼ੁਕਰੀਆ ਰੁਬਾਬ ਮਹਿੰਦੀ ਜੀ, ਸਾਰੀ ਤਰ੍ਹਾਂ ਇਹ ਤਾਂ ਜੀ ਮਿਡਲ ਕਲਾਸ ਦੀ ਹੈ, ਇਹ ਸਦਾ ਕੀ ਸੂਬੇ ਦੀ, ਤੇ ਕੋਸ਼ਿਸ਼ ਕਰਨ ਕਿ ਕੋਈ ਉਹ ਬਿਆ ਬੰਦਾ ਜਿਹੜਾ ਹੈ ਉਹ ਹਾਈਜੈਕ ਨਾ ਕਰੇ। ਥੈਂਕ ਯੂ ਵੈਰੀ ਮਚ ਰੁਬਾਬ, ਤੁਸੀਂ ਇੱਥਾਂ ਆਏ ਔਰ ਤੁਹਾਨੂੰ ਸਾਰੀ ਤਰਫੋਂ, ਰੋਹੀ ਦੀ ਪੂਰੀ ਟੀਮ ਦੀ ਤਰਫੋਂ ਔਰ ਰੋਹੀ ਦੇ ਸਾਰੇ ਲਿਖਣ ਵਾਲੀ ਤਰਫੋਂ ਢੇਰ ਢੇਰ ਸਾਲਗਿਰਾ ਮੁਬਾਰਕ ਹੋਵੇ ਔਰ ਸਾਰੇ ਢੇਰ ਸਾਰੀਆਂ ਦੁਆਈਂ ਤੁਹਾਡੇ ਨਾਲ ਨਾਲ। ਅੱਲਾਹ ਕਰੇ ਕਿ ਜਨਾਬ ਤੁਸੀਂ ਮਜ਼ੀਦ ਤਰੱਕੀਆਂ ਕਰੋ, ਤੁਹਾਡੀ ਖੂਬਸੂਰਤ ਸੋਚ ਜਿਹੜੀ ਹੈ ਮਜ਼ੀਦ ਪ੍ਰਵਾਨ ਚੜ੍ਹੇ। ਔਰ ਜਨਾਬ ਤੁਹਾਡਾ ਵੀ ਢੇਰ ਸਾਰਾ ਸ਼ੁਕਰੀਆ। ਰੁਬਾਬ ਮਹਿੰਦੀ ਰਜ਼ੀਬ ਦੀ ਜਨਾਬ ਸਾਂ ਗਾਲ ਮੁਹਾਰ ਸੁਣੀ, ਬੜੀ ਖੁੱਲ੍ਹਾ ਮੁਖਲੀ ਔਰ ਬੜੀ ਖੂਬਸੂਰਤ ਜਨਾਬ ਉਹਨਾਂ ਨੇ ਗਾਲ ਮੁਹਾਰ ਕੀਤੀ ਕਿ ਔਰਤ ਸਰਾਇਕੀ ਖਿੱਤੇ ਦੀ ਹੋਵੇ, ਪਾਕਿਸਤਾਨ ਦੀ ਔਰਤ ਹੋਵੇ, ਸਿਰ 'ਤੇ ਪਰਦਾ ਰੱਖ ਕੇ ਜ਼ਰੂਰ ਕਿਸੇ ਵੀ ਅਗਰ ਇੰਸਟੀਟਿਊਸ਼ਨ ਵਿੱਚ ਕਿਸੇ ਵੀ ਕੰਮ ਕਾਰ 'ਚ ਆਉਣਾ ਚਾਹੁੰਦੀ ਹੈ ਤਾਂ ਜ਼ਰੂਰ ਆਵੇ, ਤਾਂ ਕਿ ਇਹ ਮੁਲਕ ਦੀ ਤਰਵੀਜ ਤਰੱਕੀ ਜਿਹੜੀ ਹੈ ਉਹਦੇ ਵਿੱਚ ਆਪਣਾ ਕੰਟਰੀਬਿਊਸ਼ਨ ਦੇ ਸਕੇ। ਆਪਣੇ ਮੇਜ਼ਬਾਨ ਸਲੀਮ ਸ਼ਹਿਜ਼ਾਦ ਕੁਰੀ ਇਜਾਜ਼ਤ ਨਾਲ, ਜ਼ਿੰਦਗੀ ਰਹੀ ਤਾਂ ਕੱਲ੍ਹ ਵੱਲ ਮੁਲਾਕਾਤ ਸੀ ਇੱਕ ਨਵੀਂ ਮਹਿਮਾਨ ਸ਼ਖਸੀਅਤ ਨਾਲ, ਉਹ ਮਿਲਣ ਤਾਈਂ ਅੱਲਾਹ ਸੋਹਣੇ ਦੇ ਹਵਾਲੇ।